ਤੇ ਉਸ ਵਕਤ ਜਿਹੜੇ ਸਮੇਂ ਦੇ ਅਵਤਾਰੀ ਪੁਰਸ਼ ਸਨ, ਪੈਗੰਬਰੀ ਪੁਰਸ਼ ਸਨ, ਗੁਰੂ ਜਨ ਸਨ, ਉਹ ਇਸੇ ਸਮੇਂ ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦੇ ਤਾਂ ਇਸ ਤਰ੍ਹਾਂ ਦੀ ਕੋਈ ਘਟਨਾ ਪਰਿਵਰਤਨ ਹੁੰਦੀ ਤੇ ਜਿਸ ਕਰਕੇ ਉਹ ਤਿਉਹਾਰ ਇਕੱਲੇ ਸਮਾਜਿਕ ਨਾ ਰਹਿ ਕੇ ਧਾਰਮਿਕ ਬਣ ਗਏ। ਭਾਵੇਂ ਉਹ ਦੀਵਾਲੀ ਸੀ, ਭਾਵੇਂ ਉਹ ਵਿਸਾਖੀ ਸੀ, ਤੇ ਇਕੱਲੇ ਸਿੱਖ ਧਰਮ ਨਹੀਂ, ਭਾਵੇਂ ਕੋਈ ਵੀ ਧਰਮ ਹੈ, ਧਰਮਾਂ ਵਿੱਚ ਤਿਉਹਾਰਾਂ ਦਾ ਮਹੱਤਵ ਉਦੋਂ ਹੀ ਬਣਦਾ ਹੈ ਜਦੋਂ ਉਹਨਾਂ ਦਿਨਾਂ ਵਿੱਚ ਉਸ ਧਰਮ ਦੇ ਆਗੂਆਂ ਨੇ ਕੋਈ ਨਾ ਕੋਈ ਵੱਡਾ ਉਪਦੇਸ਼, ਕੋਈ ਨਾ ਕੋਈ ਵੱਡਾ ਪਲਟਾ ਕੀਤਾ ਹੁੰਦਾ ਹੈ, ਤੇ ਉਹ ਫਿਰ ਕੱਲਾ ਸੰਸਾਰੀ, ਕੱਲਾ ਮੌਸਮੀ ਜਾਂ ਕੱਲਾ ਵਕਤੀ ਤਿਉਹਾਰ ਨਹੀਂ ਰਹਿ ਜਾਂਦਾ, ਉਹ ਇੱਕ ਵੱਡਾ ਪਰਬ, ਧਾਰਮਿਕ ਪਰਬ ਬਣ ਜਾਂਦਾ। ਇਸੇ ਤਰ੍ਹਾਂ ਜਿਵੇਂ ਵਿਸਾਖੀ ਹੈ, ਵਿਸਾਖੀ ਨਿਰੋਲ ਜਿਹੜਾ ਹੈ ਉਹ ਮੌਸਮੀ ਤਿਉਹਾਰ ਹੈ। ਲੋਕ ਵਿਹਲੇ ਹੁੰਦੇ ਨੇ ਫਸਲਾਂ ਕੱਟ ਕੇ, ਤੇ ਉਸ ਸਮੇਂ ਇਕੱਠੇ ਹੋ ਕਰਕੇ ਮੇਲਿਆਂ ਤੇ ਛਿੰਝਾਂ ਵਿੱਚ ਜਾਣਾ, ਇਕੱਠ ਕਰਨਾ। ਪਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੰਗਤ, ਕਿਉਂਕਿ ਵਿਸਾਖੀ ਤੇ ਦੀਵਾਲੀ ਦਾ ਤਿਉਹਾਰ ਸਿੱਖ ਧਰਮ ਦੇ ਅੰਦਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਹੀ ਚੱਲ ਰਿਹਾ। ਇਹਦਾ ਮਹੱਤਵ ਕੀ ਹੈ? ਦੀਵਾਲੀ ਦਾ ਭਾਵ ਸਿਰਫ ਇਹ ਨਹੀਂ ਵੀ ਜਿਸ ਵਕਤ ਕੋਈ ਕਿਸੇ ਤਰ੍ਹਾਂ ਦੇ ਨਾਲ ਸੰਸਾਰੀ ਖੁਸ਼ੀ ਦਾ ਉਜ਼ਹਾਰ ਕਰਨਾ, ਇਹ ਦਿਨਾਂ ਦਾ ਲੋਕਾਂ ਦੇ ਜੀਵਨ ਅੰਦਰ ਬੜਾ ਮਹੱਤਵ ਸੀ। ਇਹ ਦਿਨ ਲੋਕਾਂ ਨੂੰ ਯਾਦ ਹੁੰਦੇ ਸਨ ਤੇ ਗੁਰੂ ਘਰ ਦੇ ਅੰਦਰ ਲੋਕਾਂ ਨੂੰ ਇਕੱਠਿਆਂ ਕਰਨ ਵਾਸਤੇ, ਸੰਗਤ ਨੂੰ ਇਕੱਠਿਆਂ ਕਰਨ ਵਾਸਤੇ ਇਹ 2 ਦਿਨ ਹੀ ਨਿਸ਼ਚਿਤ ਕੀਤੇ ਗਏ ਸਨ। ਜਾਂ ਸੰਗਤਾਂ ਦੀਵਾਲੀ ਨੂੰ ਇਕੱਠੀਆਂ ਹੁੰਦੀਆਂ ਸਨ ਗੁਰੂ ਚਰਨਾਂ ਵਿੱਚ, ਜਿੱਥੇ ਵੀ ਗੁਰੂ ਸਾਹਿਬ ਉਸ ਵਕਤ ਕੋਈ ਵੀ ਗੁਰੂ ਸ਼ਰੀਰਧਾਰੀ ਹੁੰਦਾ ਸੀ, ਭਾਵੇਂ ਉਹ ਕਰਤਾਰਪੁਰ ਸਾਹਿਬ ਦੀ ਧਰਤੀ, ਗੋਇੰਦਵਾਲ ਸਾਹਿਬ ਦੀ ਧਰਤੀ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ, ਕੀਰਤਪੁਰ ਸਾਹਿਬ ਦੀ ਧਰਤੀ, ਤੇ 10ਵੇਂ ਤੇ 9ਵੇਂ ਪਾਤਸ਼ਾਹ ਵੇਲੇ ਭਾਵੇਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਸੀ, ਦੀਵਾਲੀ ਤੇ ਵਿਸਾਖੀ ਤੇ ਸੰਗਤਾਂ ਦੇ ਇਕੱਠ ਹੁੰਦੇ ਸਨ। 6-6 ਮਹੀਨਿਆਂ ਬਾਅਦ ਇਹ ਪਰਬ ਆਉਂਦੇ ਨੇ। ਕੁਝ ਤਾਂ ਸ਼ਰਧਾਲੂ ਸਿੱਖ ਸਾਲ ਵਿੱਚ ਇੱਕ ਵਾਰੀ ਜਾਂ ਦੀਵਾਲੀ ਤੇ ਜਾਂ ਵਿਸਾਖੀ ਤੇ ਆਉਂਦੇ ਸਨ, ਤੇ ਕੁਝ ਪਿਆਰ ਵਾਲੇ ਦੋਹਾਂ ਸਮਿਆਂ ਦੇ ਵਿੱਚ ਹੀ ਹਾਜ਼ਰੀਆਂ ਭਰਦੇ ਸਨ, ਕਿਉਂਕਿ ਉਹਨਾਂ ਸਮਿਆਂ ਵਿੱਚ ਆਉਣਾ ਬੜਾ ਔਖਾ ਸੀ। ਕਈ ਮਹੀਨਿਆਂ ਦਾ ਪੈਂਡਾ ਕਰਕੇ ਆਉਣਾ ਪੈਂਦਾ, ਤੇ ਕਈ ਦਿਨ ਪਹਿਲਾਂ ਆ ਕਰਕੇ ਉਸ ਤਿਉਹਾਰ ਦੀ, ਉਸ ਸਮੇਂ ਦੀ ਤਿਆਰੀ ਕੀਤੀ ਜਾਂਦੀ ਸੀ, ਜਿਸ ਦਿਨ ਸਤਿਗੁਰੂ ਦਤਾਰ ਪਿਤਾ ਮਹਾਰਾਜ ਸੰਗਤ ਨੂੰ ਦੀਦਾਰ ਬਖਸ਼ਦੇ, ਸੰਗਤ ਨੂੰ ਸੰਬੋਧਨ ਹੁੰਦੇ, ਸੰਗਤਾਂ ਨੂੰ ਉਪਦੇਸ਼ ਦਿੰਦੇ। ਇਸ ਕਰਕੇ ਇਹ 2 ਤਿਉਹਾਰ ਸਿੱਖ ਜਗਤ ਵਿੱਚ ਮਹੱਤਵ ਰੱਖਦੇ ਨੇ। ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਪ੍ਰਗਟ ਕੀਤਾ, ਖਾਲਸਾ ਸਾਜਿਆ। ਉਸ ਦਿਨ ਭਾਰੀ ਇਕੱਠ ਸੀ ਸੰਗਤਾਂ ਦਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਭਾਵਾਂ ਕਿ ਹੁਕਮਨਾਮੇ ਭੇਜ ਕੇ ਵੀ ਸੰਗਤਾਂ ਨੂੰ ਬੁਲਾਇਆ ਗਿਆ, ਪਰ ਬਹੁਤੀਆਂ ਸੰਗਤਾਂ ਨੂੰ ਇਹ ਭਲੀ ਭਾਂਤ ਪਤਾ ਸੀ ਵੀ ਵਿਸਾਖੀ ਤੇ ਇਕੱਠ ਹੁੰਦਾ ਹੈ, ਦੀਵਾਲੀ ਤੇ ਵੀ ਇਸੇ ਤਰ੍ਹਾਂ ਇਕੱਠ ਹੁੰਦਾ ਸੀ। ਪਰ ਇਹਨਾਂ ਸਮਿਆਂ ਵਿੱਚ ਕੁਝ ਧਾਰਮਿਕ, ਕੁਝ ਇਤਿਹਾਸਿਕ ਘਟਨਾ ਵੀ ਘਟੀਆਂ, ਜਿਸ ਕਰਕੇ ਇਹ ਤਿਉਹਾਰ ਹੋਰ ਮਹੱਤਵਪੂਰਨ ਹੋ ਗਏ। ਜਿਵੇਂ ਦੀਵਾਲੀ ਦਾ ਤਿਉਹਾਰ, ਦੀਵਾਲੀ ਵੈਸੇ ਦੀਵਿਆਂ ਦਾ ਤਿਉਹਾਰ ਇਹਨੂੰ ਕਿਹਾ ਜਾਂਦਾ, ਕਿਉਂਕਿ ਇਹ ਰਾਤ ਕਾਲੀ ਰਾਤ ਹੁੰਦੀ ਹੈ, ਮੱਸਿਆ ਦੀ ਰਾਤ ਹੁੰਦੀ ਹੈ, ਤੇ ਇਸ ਮੱਸਿਆ ਦੀ ਰਾਤ ਵਾਲੇ ਦਿਨ ਘਿਓ ਦੇ ਦੀਵੇ ਜਗਾ ਕਰਕੇ ਲੋਕ ਇੱਕ ਸੰਦੇਸ਼ ਦਿੰਦੇ ਸਨ ਆਪਸ ਦੇ ਵਿੱਚ ਕਿ ਜਗਤ ਦਾ ਕਾਲਾ ਬੋਲਾ ਹਨੇਰਾ ਜੇ ਦੂਰ ਕਰਨਾ ਹੈ ਤੇ ਬਾਹਰੋਂ ਦੀਵੇ ਜਗਾ ਕਰਕੇ ਉਸ ਹਨੇਰੇ ਨੂੰ ਦੂਰ ਕੀਤਾ ਜਾ ਸਕਦਾ। ਦੀਵਾ ਬਲਦਾ ਹੈ, ਹਨੇਰਾ ਚਲਾ ਜਾਂਦਾ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਪਾਵਨ ਬਚਨ ਮੈਂ ਮੰਗਲ ਰੂਪ ਵਿੱਚ ਆਪ ਜੀ ਦੇ ਨਾਲ ਸਾਂਝਾ ਕੀਤਾ। ਉਹ ਸ਼ਬਦ ਦੇ ਅਰਥ ਵੇਖੋ ਕਿੰਨੇ ਕਮਾਲ ਦੇ। ਸਤਿਗੁਰੂ ਜੀ ਕਹਿੰਦੇ ਦੀਵਾ ਬਲੈ ਅੰਧੇਰਾ ਜਾਏ। ਦੀਵਾ ਬਲਦਾ ਤੇ ਕੀ ਹੁੰਦਾ ਹੈ? ਹਨੇਰਾ ਦੂਰ ਹੋ ਜਾਂਦਾ ਹੈ। ਦੀਵੇ ਦੇ ਬਾਲਣ ਦਾ ਮਤਲਬ ਹੀ ਹੈ, ਪ੍ਰਯੋਜਨ ਹੀ ਹੈ ਕਿ ਹਨੇਰੇ ਨੂੰ ਦੂਰ ਕਰਨਾ। ਸਿਰਫ ਇਹ ਕੋਈ ਖੇਡ ਨਹੀਂ, ਸਿਰਫ ਇਹ ਕੋਈ ਚੰਦ ਘੜੀਆਂ ਦਾ ਇਹ ਕਹਿ ਲਈਏ ਵੀ, ਕਿਉਂਕਿ ਕੋਈ ਵੀ ਰਸਮ ਹੈ, ਰਿਵਾਜ ਹੈ, ਉਹ ਚੰਦ ਘੜੀਆਂ ਦਾ ਹੁੰਦਾ ਵੈਸੇ, ਪਰ ਉਹਦੇ ਪਿੱਛੇ ਦਾ ਜਿਹੜਾ ਇਤਿਹਾਸ ਹੁੰਦਾ ਹੈ, ਉਹਦੇ ਪਿੱਛੇ ਦਾ ਪ੍ਰਯੋਜਨ ਜਿਹੜਾ ਹੁੰਦਾ ਬਹੁਤ ਲੰਮਾ ਹੁੰਦਾ ਹੈ। ਕਿ ਭਾਵੇਂ ਤੂੰ ਘੜੀ ਕੁ ਦੀਵਾ ਜਗਾਇਆ, ਕੁਝ ਘੜੀਆਂ, ਕੁਝ ਪਹਿਰ ਉਸ ਦੀਵੇ ਨੇ ਜਗਣਾ, ਪਰ ਉਹ ਜਿੰਨਾ ਚਿਰ ਜਗਦਾ ਹਨੇਰੇ ਨੂੰ ਦੂਰ ਕਰ ਦਿੰਦਾ। ਇਹ ਮਨੁੱਖ ਐਸਾ ਹੀ ਦੀਵਾ ਜੇ ਤੇਰੇ ਅੰਦਰ ਜਗ ਜਾਏ ਤੇ ਤੇਰੇ ਜੀਵਨ ਦੇ ਅੰਦਰੋਂ ਵੀ ਹਨੇਰਾ ਦੂਰ ਹੋ ਜਾਏਗਾ। ਪਰ ਅੰਦਰ ਦਾ ਦੀਵਾ ਕਿਹੜਾ? ਉਹ ਵੀ ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਦੱਸਿਆ, ਸਤਿਗੁਰ ਸ਼ਬਦ ਉਜਾਰੋ ਦੀਪਾ। ਕਹਿੰਦੇ ਗੁਰੂ ਦਾ ਸ਼ਬਦ ਅੰਦਰ ਦਾ ਦੀਵਾ ਹੈ। ਜਿਵੇਂ ਬਾਹਰ ਤੇ ਮਿੱਟੀ ਦਾ ਦੀਵਾ, ਰੂੰ ਦੀ ਬੱਤੀ ਤੇ ਅੱਗ ਲਾ ਕਰਕੇ ਅਸੀਂ ਤੇਲ ਪਾ ਕਰਕੇ ਉਹਨੂੰ ਜਗਾ ਦਿੱਤਾ, ਹਨੇਰਾ ਬਾਹਰ ਦਾ ਦੂਰ ਹੋ ਗਿਆ। ਪਰ ਕਹਿੰਦੇ ਅੰਦਰ ਦਾ ਹਨੇਰਾ ਕਿਵੇਂ ਜਾਵੇ?
सतगुर शब्द उजारो दीपा, बिन स्यो अंधकार तह मंदर, रतन कोठड़ी खुली अनूपा। गुरु साहब कहते तेरे अंदरों जेड़ा है अंधकार मिट जाएगा जे तू किते गुरु के शब्द का दीवा अपने अंदर जगा ले, ते तेनू अंदरों ही इस शरीर रूपी कोठी दे विचों रतन दिसणगे। जिवें किसे घर विच सुंदर सुंदर चीज़ां पईयां होण, सुंदर सुंदर वस्तुआं पईयां होण, पर हनेरे करके कुछ नहीं दिसता। बंदे नूं डर लगदा अंदर जाण लग्गियां, क्योंकि हनेरा है। खूबसूरत चीज़ां पईयां होण दे बावजूद भी भै लगदा, क्योंकि हनेरा सब कुछ ढक लैंदा है। ते जदों प्रकाश हुंदा है ते प्रकाश सारा कुछ उजागर कर दिंदा है। घर दे विच ओही चीज़ां सोहणियां लगन लग जांदियां ਜਿਹੜੀਆਂ हनेरे विच बंदे नूं डरावणियां लगदियां। गुरु साहब कहंदे इसे तरह तेरे इस शरीर रूपी मंदिर दे अंदर गुण पए ने, लक्षण पए ने भले, पर जे किते तू गुरु दे शब्द दा दीवा अंदर जगा ले, ते जिस अपने अंदर तू डरना है ना, अंदर वड़ना नहीं चाहता, वो गुरु दे शब्द दे नाल तेनू अंदरों ही सारा कुछ प्राप्त हो जाए। अंदरों ही घट ही मैं अमृत भरपूर है, मन मुखा साध ना पाया। गुरु साहब कहते अमृत अंदर पिया है, सुख अंदर पिया है, पर बंदा दीवा लैके नहीं ना जाता, दीवे ते बाहर दे रखे हुए ने। पर जे किते गुरु दे शब्द दा दीवा जगा ले ते की होएगा, दीवा बलै अंधेरा जाए। गुरु साहब जी कहते अंधेरा दूर हो जाएगा, अज्ञानता दा हनेरा मिट जाएगा। ते उस तो बाद वेद पाठ मत पापा खाए। कहते केड़ा दीवा? धार्मिक ग्रंथां दे पाठ दा, विचार दा दीवा, बाणी दा दीवा। क्योंकि ज्ञान ही जेड़ा है वो अज्ञान नूं खा जांदा है। ज्ञान जेड़ा उन्हें अज्ञान नूं नाश करना है। वेद पाठ मत पापा खाए। कहते जिस मत विच ज्ञान आ जाएगा ना, मत दा काम की है? ज्ञान लैकर के पाप नूं खा जाना, पाप दा नाश कर देना। पर ऐसा हुंदा नहीं कि बंदा दीवा ते रखदा अपने पास, ज्ञान उहदे कोल है, पर उस ज्ञान दे नाल वो आप नहीं वहिंदा, वो दूसरिਆਂ ਨੂੰ ਵਿਖਾਉਂਦਾ, आप फिर टोए ਦੇ ਵਿੱਚ ਡਿੱਗ ਪੈਂਦਾ। बाबा जी कहते हथ ते दीवा लैके खूह विच डिगण वालियां ਨੂੰ मां मूर्ख आख्या जाता। बाणी च बचन ने गुरु साहब दे। बाबा कबीर जी कहते, कबीर दतार पिता महाराज जी की बाणी दे बचन ने, वो कहते मन जानत सब बात, जानत ही औगन करे, काहे की कुसलात हाथ दीप कुएं पर है। कहते मन नूं सारा कुछ पता है, मत नूं पता है कि ज्ञान होएगा ते अज्ञान दा नाश होएगा, पाप खत्म होणगे। ये वेदां धार्मिक ग्रंथां दा मकसद ही है कि इन्हां नूं पढ़ के विचार के बंदे दी मत जिहड़ी आ माड़ी ओ चंगी बन जाए। पर कहंदे इस तरह करदा कोई नहीं। वेद पाठ मत पापां खाए। पर गुरुदेव पिता महाराज सच्चे पातशाह जी कहंदे ऐसा कोई करदा नहीं। पाठां दा, धार्मिक ग्रंथां दे पाठ पठण दा मतलब तां ही है कि जदों अंदर चले जाण, मत विच आ जाण ते अज्ञानता दा नाश हो जाए। जिवें कहंदे उगवै सूर ना जापै चंद। सूर दा अर्थ है सूरज, उगवै दा अर्थ है प्रगट हो जाए। जदों आकाश विच सूरज चढ़ जांदा है, तारे ते चंद्रमा ते किते दिखाई नहीं ना पैंदे। कहंदे ये तारियां दा ते चंद्रमा नूं समझो इस तरह तुहाडे जीवन अंदर जिवें रात दे वेले तारे ते चंद्रमा चमकदे ने ना, साडे अज्ञानमई जीवन दे अंदर तारे ते चंद्रमा ये साडे औगण ने जिहड़े चमक रहे ने। ये साडे अंदर इन्ने औगण ने तारियां वर्गे, चंद्रमा वर्गे जिहड़े चमकदे ने। पर ज्यों ही किते सूरज चढ़ जाए ज्ञान दा, ते उस ज्ञान दे सूरज दे नाल सारा कुछ मिट जाना चाहिदा है। पर अफसोस बाबा जी कहते ऐसा होता नहीं, क्योंकि मनुख पाठ मत दे विच करदा ते है, पर उस मत रूपी दीवे दे नाल लोकां नूं चानण करदा है, फिर हनेरे दे हनेरे विच रहे। उगवै सूर ना जापै चंद, यह ज्ञान प्रकाश क्यों ने वेद। बाबा जी ने संसार की कार, ये मनुख ने पाठ करन दा किसी भी धार्मिक ग्रंथ का, वैसे गुरु साहब ने वेद पाठ का गल की, इसका मतलब धार्मिक ग्रंथों का, धार्मिक पुस्तकों का। मनुख पाठ तो करता है, पर काहदे लई करदा? संसार की कार, संसार वास्ते। जे कोई वेदां का पाठ अपने घर करवा रहा है, तो इस करके नहीं करवा रहा भी मैं ये श्लोकां तो कोई ज्ञान लैकर के अपने अंदर पाप मिटा ला। वो लोकां नूं इकट्ठियां करदा है ते लोकां नूं दसदा है कि देखो मैं कितना
ਕਿੱਡਾ ਵੱਡਾ ਯੱਗ ਕਰ ਦਿੱਤਾ, ਵੇਖੋ ਮੈਂ ਕਿੱਡਾ ਵੱਡਾ ਉਤਸਵ ਕਰ ਦਿੱਤਾ, ਹੋਰ ਹੋ ਮੈਂ ਵੱਧ। ਜੇ ਕੋਈ ਘਰ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਠ ਕਰਾ ਰਿਹਾ ਹੈ ਤੇ ਉਹਦਾ ਮਤਲਬ ਬਹੁਤ ਘੱਟ ਇਹ ਹੁੰਦਾ ਵੀ ਮੈਂ ਉਸ ਪਾਠ ਨੂੰ, ਉਸ ਬਾਣੀ ਨੂੰ ਸੁਣ ਕੇ ਆਪਣੇ ਅੰਦਰ ਗਿਆਨ ਹਾਸਲ ਕਰ ਲਵਾਂ, ਆਪਣੇ ਪਾਪਾਂ ਤੋਂ ਮੁਕਤੀ ਪ੍ਰਾਪਤ ਕਰ ਲਵਾਂ, ਬੁਰੇ ਕਰਮਾਂ ਤੋਂ ਤੋਬਾ ਕਰ ਲਵਾਂ, ਗੁਰੂ ਦੀ ਬਾਣੀ ਨੂੰ ਪੜ੍ਹ ਕੇ ਅੰਦਰ ਜਿਹੜਾ ਗਿਆਨ ਅਗਿਆਨ ਹੈ ਉਹ ਅਗਿਆਨ ਨੂੰ ਗਿਆਨ ਦੇ ਦੀਵੇ ਨਾਲ ਨਾਸ਼ ਕਰਦੇ ਆ, ਪਰ ਲੋਕ ਹੋਰ ਹਨੇਰਾ ਭਰ ਲੈਂਦੇ। ਬਹੁਤ ਵੱਡੀ ਲੋਕਾਂ ਨੂੰ ਇਕੱਠ ਸੱਦ ਲਿਆ ਜਾਂਦਾ ਹੈ, ਇੱਕ ਧਾਰਮਿਕ ਸਮਾਗਮ ਨੂੰ ਇੱਕ ਰਾਜਨੀਤਿਕ ਸਮਾਗਮ ਸਮਾਜਿਕ ਸਮਾਗਮ ਬਣਾ ਕਰਕੇ ਲੋਕਾਂ ਦੇ ਅੰਦਰ ਆਪੋ ਆਪਣੀ ਵਾਹ ਵਾਹ ਕਰੀ ਜਾਂਦੀ ਹੈ। ਸੰਸਾਰ ਕੀ ਕਾਰ ਪਤਾ ਧਰਮ ਵੀ ਕਮਾ ਰਿਹਾ ਸੰਸਾਰ ਵਾਸਤੇ, ਲੋਕਾਂ ਵਾਸਤੇ। ਲੋਕ ਮੈਨੂੰ ਧਰਮੀ ਆਖਣ, ਲੋਕ ਮੈਨੂੰ ਭਗਤ ਆਖਣ, ਲੋਕ ਮੈਨੂੰ ਚੰਗਾ ਆਖਣ, ਤੇ ਫਿਰ ਗਿਆਨ ਕਿੱਥੇ ਬਲੇਗਾ, ਫਿਰ ਅਗਿਆਨਤਾ ਦਾ ਹਨੇਰਾ ਕਿਵੇਂ ਜਾਏਗਾ। ਵੇਦ ਪਾਠ ਸੰਸਾਰ ਕੀ ਕਾਰ, ਗੁਰੂ ਸਾਹਿਬ ਕਹਿੰਦੇ ਸੰਸਾਰ ਦੀ ਕਾਰ ਹੈ, ਪੜ ਪੰਡਿਤ ਕਰੈ ਵਿਚਾਰ, ਬਸ ਵਿਚਾਰ ਚੱਲਦੀ ਪਈ ਹੈ। ਲੋਕ ਪੜ ਕੇ ਮੱਤ ਵਿੱਚ ਰੱਖ ਕੇ ਦੂਜੇ ਦੇ ਲਈ ਇਹਦਾ ਯਤਨ ਕਰ ਰਹੇ ਨੇ, ਦੂਜੇ ਲਈ ਵਰਤ ਲੈ ਨੇ, ਆਪਣੇ ਲਈ ਨਹੀਂ ਵਰਤ। ਜਿਵੇਂ ਕੋਈ ਹਥਿਆਰ ਰੱਖ ਕੇ ਦੂਜੇ ਨੂੰ ਮਾਰਨ ਦਾ ਯਤਨ ਕਰਦਾ, ਆਪਣੇ ਲਈ ਨਹੀਂ ਵਰਤਦਾ। ਪਰ ਗੁਰੂ ਸਾਹਿਬ ਕਹਿੰਦੇ ਗਿਆਨ ਰੂਪੀ ਹਥਿਆਰ, ਗਿਆਨ ਰੂਪੀ ਦੀਵਾ ਜਿੰਨਾ ਚਿਰ ਆਪਣੇ ਆਪ ਦਾ ਭਲਾ ਨਹੀਂ ਕਰੇਗਾ, ਦੂਜੇ ਦਾ ਭਲਾ ਨਹੀਂ ਹੋ ਸਕਦਾ। ਪਹਿਲਾਂ ਗਿਆਨ ਦੇ ਦੀਵੇ ਨਾਲ ਆਪਣਾ ਅੰਦਰ ਰੁਸ਼ਨਾ, ਪਹਿਲਾਂ ਗਿਆਨ ਦੇ ਹਥਿਆਰ ਨਾਲ ਆਪਣੇ ਅੰਦਰ ਦੇ ਜ਼ਾਲਮ ਦੁਸ਼ਮਣ ਕੱਟ, ਫਿਰ ਤੂੰ ਦੂਜਿਆਂ ਦਾ ਭਲਾ ਕਰ ਸਕਣਾ। ਪਰ ਲੋਕਾਂ ਨੇ ਸਿਰਫ ਵਿਚਾਰ ਬਣਾ ਲਏ, ਗੋਸ਼ਟੀਆਂ ਹੋ ਗਈਆਂ, ਗੱਲਾਂ ਬਾਤਾਂ ਹੋਣ ਲੱਗ ਗਈਆਂ, ਪੜ ਪੜ ਪੰਡਿਤ ਕਰੈ ਵਿਚਾਰ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਬਿਨ ਬੂਝੇ ਸਭ ਹੋਏ ਖਵਾਰ। ਤਾਂ ਹੀ ਸਾਰੀ ਦੁਨੀਆ ਖਵਾਰ ਹੋ ਰਹੀ ਹੈ, ਬਾਣੀ ਪੜ੍ਹੀ ਜਾ ਰਹੀ ਹੈ, ਧਾਰਮਿਕ ਗ੍ਰੰਥਾਂ ਦਾ ਪਾਠ ਹੋ ਰਿਹਾ ਹੈ, ਧਾਰਮਿਕ ਵੱਡੇ ਵੱਡੇ ਸਮਾਗਮ ਹੋ ਰਹੇ ਨੇ, ਹਰ ਧਰਮ ਕਰ ਰਿਹਾ ਹੈ। ਪਰ ਫਿਰ ਵੀ ਲੋਕ ਕਿਉਂ ਬਿਨ ਬੂਝੇ ਸਭ ਹੋਏ ਖਵਾਰ, ਲੋਕ ਫਿਰ ਵੀ ਖੁਆਰ ਹੋਏ। ਦੀਵੇ ਤਾਂ ਹੱਥਾਂ ਵਿੱਚ ਹਨ, ਮਿਸਾਲਾਂ ਤੇ ਹੱਥਾਂ ਵਿੱਚ ਹਨ, ਪਰ ਉਹ ਮਿਸਾਲ ਤੇ ਦੀਵੇ ਕੀ ਕਰਨਗੇ ਜੇ ਸਾਡੇ ਕੋਲ ਅੱਖਾਂ ਹੀ ਨਹੀਂ ਹੈਗੀਆਂ। ਅੱਖਾਂ ਤਾਂ ਚਾਹੀਦੀਆਂ ਨਾ, ਪ੍ਰਕਾਸ਼ ਵੇਖਣ ਲਈ ਵੀ ਤਾਂ ਪ੍ਰਕਾਸ਼ ਚਾਹੀਦਾ ਹੈ। ਜੇ ਸਾਡੀ ਸੂਰਜ ਦੀ ਰੌਸ਼ਨੀ ਅਸੀਂ ਵੇਖਣੀ ਹੈ ਤਾਂ ਸਾਡੀਆਂ ਅੱਖਾਂ ਤੇ ਜਗਦੀਆਂ ਹੋਣੀਆਂ ਚਾਹੀਦੀਆਂ। ਨੇਤਰਹੀਣ ਬੰਦੇ ਨੂੰ ਸੂਰਜ ਦਾ ਪ੍ਰਕਾਸ਼ ਕੁਝ ਨਹੀਂ ਕਰ ਸਕਦਾ। ਗੁਰੂ ਸਾਹਿਬ ਕਹਿੰਦੇ ਧਾਰਮਿਕ ਗ੍ਰੰਥ ਇੱਕ ਬਹੁਤ ਵੱਡਾ ਪ੍ਰਕਾਸ਼ ਹੈ, ਗੁਰੂਆਂ ਦੀ ਬਾਣੀ ਸੂਰਜਾਂ ਤੋਂ ਵੀ ਵੱਧ ਪ੍ਰਕਾਸ਼ਮਾਨ ਹੈ। ਪਰ ਅਫਸੋਸ ਹੈ ਅੰਨੇ ਮਨੁੱਖਾਂ ਦੇ ਹੱਥਾਂ ਵਿੱਚ ਆਈ ਹੈ, ਅਗਿਆਨੀ ਮਨੁੱਖਾਂ ਦੇ ਹੱਥਾਂ ਵਿੱਚ ਆਈ ਹੈ। ਲੋਕ ਤੇ ਭਾਵੇਂ ਉਹਦੇ ਤੋਂ ਕੋਈ ਦੂਸਰਾ ਲਾਹਾ ਲੈ ਜਾਏ, ਨਹੀਂ ਤਾਂ ਸਿਰਫ ਉਸ ਦਾ ਮੁਜ਼ਾਹਰਾ ਕੀਤਾ, ਉਹਦੀ ਪ੍ਰਦਰਸ਼ਨੀ ਕੀਤੀ ਜਾ ਰਹੀ ਹੈ। ਉਹਦੇ ਨਾਲ ਨਾ ਕੋਈ ਆਪਣਾ ਕੁਝ ਸਵਾਰਿਆ ਜਾ ਰਿਹਾ ਹੈ, ਨਾ ਕਿਸੇ ਹੋਰ ਦਾ ਸਵਾਰਿਆ ਜਾ ਰਿਹਾ। ਬਿਨ ਬੂਝੇ ਸਭ ਹੋਏ ਖੁਆਰ, ਨਾਨਕ ਗੁਰਮੁਖ ਪੁੱਤਰ ਸਵਾਰ। ਗੁਰੂ ਸਾਹਿਬ ਕਹਿੰਦੇ ਕੋਈ ਗੁਰਮੁਖ ਜਿਹੜਾ ਆਪਣੇ ਅੰਦਰ ਦੀਵਾ ਜਗਾਉਂਦਾ ਹੈ, ਤੇ ਜਿਹਦੇ ਅੰਦਰ ਦੀਵਾ ਜਗ ਗਿਆ, ਦੀਵਾ ਬਲੇ ਅੰਧੇਰਾ ਜਾਏ। ਗੁਰੂ ਸਾਹਿਬ ਕਹਿੰਦੇ ਉਹਦਾ ਹਨੇਰਾ ਅਗਿਆਨਤਾ ਦਾ ਦੂਰ ਹੋ ਜਾਏ। ਸਤਿਗੁਰ ਸ਼ਬਦ ਉਚਾਰੋ ਦੀਪਾ, ਬਿਨ ਸਿਓ ਅੰਧਕਾਰ ਤਹਿ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ। ਕਹਿੰਦੇ ਅੰਦਰੋਂ ਜਿਹੜਾ ਹੈ ਫਿਰ ਰਤਨਾਂ ਦੀ ਖਾਨ ਖੁੱਲ ਜਾਂਦੀ ਹੈ। ਤੇ ਉਹ ਦੀਵਾ ਗੁਰੂ ਸਾਹਿਬ ਨੇ ਦੱਸਿਆ ਹੈ, ਗੁਰੂ ਦਾ ਸ਼ਬਦ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ। ਗੁਰੂ ਸਾਹਿਬ ਕਹਿੰਦੇ ਮੈਂ ਨਾਮ ਦੇ, ਪ੍ਰਮਾਤਮਾ ਦੇ ਨਾਮ ਨੂੰ ਆਪਣਾ ਦੀਵਾ ਬਣਾਇਆ, ਤੇ ਉਸ ਦੀਵੇ ਵਿੱਚ ਮੈਂ ਦੁੱਖਾਂ ਨੂੰ ਪਾ ਦਿੱਤਾ ਹੈ। ਦੁੱਖ ਸੜਦੇ ਪਏ ਨੇ, ਤੇ ਦੁੱਖਾਂ ਦੇ ਸੜਨ ਦੇ ਨਾਲ ਉਹ ਪ੍ਰਮਾਤਮਾ ਦਾ ਨਾਮ ਜਿਹੜਾ ਹੈ ਮੈਨੂੰ ਖੁਸ਼ੀਆਂ ਦੇ ਰਿਹਾ। ਦੁੱਖ ਸੜਨਗੇ ਤੇ ਤਾਂ ਹੀ ਖੁਸ਼ੀ ਆਏਗਾ ਨਾ। ਗੁਰੂ ਸਾਹਿਬ ਕਹਿੰਦੇ ਗਿਆਨ ਦੇ ਦੀਵੇ ਨਾਲ, ਬਾਣੀ ਦੇ ਦੀਵੇ ਦੇ ਨਾਲ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ, ਭਰਮਾਂ ਦਾ ਨਾਸ਼ ਹੋ ਜਾਂਦਾ ਹੈ, ਤੇ ਜੀਵਨ ਦੇ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ। ਫਿਰ ਕਿਸੇ ਤਰ੍ਹਾਂ ਦਾ ਭਰਮ ਤੇ ਭਾਉ ਰਹਿ ਨਹੀਂ ਜਾਂਦਾ। ਇਹ ਹੈ ਦੀਵਾਲੀ ਦਾ ਮਹੱਤਵ। ਇਹ ਤੇ ਜੇ ਅਸੀਂ ਸਮਝ ਲਈਏ ਬਾਹਰ ਦੇ ਦੀਵੇ ਜਗਾਉਂਦੇ ਜਗਾਉਂਦੇ ਸਾਡੇ ਅੰਦਰ ਦਾ ਦੀਵਾ ਜਗ ਜਾਏ, ਫਿਰ ਹਰ ਤਿਉਹਾਰ ਚੰਗਾ ਹੈ, ਹਰ ਤਿਉਹਾਰ ਹੀ ਭਲਾ ਹੈ। ਪਰ ਤਿਉਹਾਰਾਂ ਦੇ ਵਿੱਚ ਸਿਰਫ ਬੰਦਾ ਖਾ ਪੀ ਕੇ, ਹੱਸ ਸੌਂ ਕੇ, ਵਿਸ਼ੇ ਵਿਕਾਰ ਭੋਗ ਕੇ, ਜਿਵੇਂ ਦੂਜੇ ਦਿਨਾਂ 'ਚ ਘੱਟ ਵਿਸ਼ੇ ਭੋਗਦਾ ਹੈ, ਉਸ ਦਿਨ ਵੱਧ ਭੋਗ ਲਏ, ਤੇ ਇਹਦਾ ਮਤਲਬ ਹੈ ਦੀਵਾਲੀ ਸਾਡੀ ਭਲੀ ਹੋ ਗਈ? ਕਦੀ ਵੀ। ਦੀਵਾਲੀ ਭਲੀ ਦਾ ਮਤਲਬ ਹੈ ਇਸ ਦਿਨ ਅਸੀਂ ਆਪਣੇ ਅੰਦਰ ਦਾ ਸਵੈ ਚਿੰਤਨ ਕਰੀਏ, ਆਪਣੇ ਅੰਦਰ ਪਰ ਝਾਤੀ ਮਾਰੀਏ, ਆਪਣੇ ਅੰਦਰ ਜਾ ਕੇ ਦੇਖੀਏ ਕਿ ਸਾਡੇ ਅੰਦਰ ਕਿੰਨਾ ਕੁ ਹਨੇਰਾ ਹੈ, ਜਨਮਾਂ ਜਨਮਾਂਤਰਾਂ ਦਾ ਪਿਆ, ਤੇ ਕਿਵੇਂ ਰੁਕੇਗਾ। ਗੁਰੂ ਸਾਹਿਬ ਸੱਚੇ ਪਾਤਸ਼ਾਹਾਂ ਦੇ ਜੀਵਨ ਸਾਨੂੰ ਇਹ ਸਿੱਖਿਆ ਦਿੰਦੇ ਨੇ। ਭਾਵੇਂ ਦੀਵਾਲੀ ਤੇ ਇਕੱਠ ਹੁੰਦਾ ਹੈ, ਭਾਵੇਂ ਵਿਸਾਖੀ ਤੇ,
ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਿੱਖ ਦੇ ਹਿਰਦੇ ਵਿੱਚ ਸ਼ਬਦ ਦਾ ਦੀਵਾ ਹੀ ਜਗਾਇਆ, ਤੇ ਜਿਨ੍ਹਾਂ ਦੇ ਜੀਵਨ ਵਿੱਚ ਲੱਗ ਗਿਆ ਉਹ ਸਦਾ ਹੀ ਖੁਸ਼ ਹੋਏ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਵਾਰ ਆਪਾਂ ਪੜ੍ਹਦੇ ਹਾਂ, ਉਹ ਦੀਵਾਲੀ ਦੇ ਦਿਨ ਨਹੀਂ ਪੜ੍ਹੀ ਜਾਂਦੀ। ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਤਾਰੇ ਜਾਤ ਸਨਾਤ ਅੰਬਰ ਭਾਲੀਆਂ, ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਆਂ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਕਿ ਦੀਵਾਲੀ ਦੀ ਰਾਤ ਦੀਵੇ ਬਲਦੇ, ਪਰ ਇਸ ਸ਼ਬਦ ਦਾ ਅਰਥ ਸਮਝਿਆ ਜੇ ਕਿੰਨਾ ਕਮਾਲ। ਕਹਿੰਦੇ ਦੀਵਾਲੀ ਦੀ ਰਾਤ ਦੀਵੇ ਬਲਦੇ ਨੇ, ਰਾਤ ਕੁਝ ਘੰਟੇ ਕੁਝ ਪਹਿਰ ਬਲਦੇ ਨੇ ਤੇ ਉਹ ਬੰਦ ਹੋ ਜਾਂਦੇ ਨੇ, ਬੁੱਝ ਜਾਂਦੇ ਨੇ, ਉਹਨਾਂ ਦੀ ਰੋਸ਼ਨੀ ਕੁਝ ਘੜੀਆਂ ਦੀ ਫਿਰ ਹਨੇਰਾ ਹੋ ਜਾਂਦਾ। ਪਰ ਕਹਿੰਦੇ ਤੇਰੇ ਜੀਵਨ ਵਿੱਚ ਐਸਾ ਦੀਵਾ ਨਾ ਬਾਲ ਕਿ ਜਿਹੜਾ ਤੈਨੂੰ 2 ਘੜੀਆਂ ਦੀ ਰੋਸ਼ਨੀ ਦੇ ਕਰਕੇ ਫਿਰ ਤੇਰੇ ਅੰਦਰ ਨੂੰ ਹਨੇਰਾ ਕਰ ਦੇ। ਆਪਣੇ ਅੰਦਰ ਐਸਾ ਦੀਵਾ ਬਾਲ ਜਿਹੜਾ ਸਦਾ ਹੀ ਬਲਦਾ ਰਹੇ। ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਤਾਰੇ ਜਾਤ ਸਨਾਤ ਅੰਬਰ ਭਾਲੀਆਂ। ਕਹਿੰਦੇ ਅੰਬਰ ਵਿੱਚ ਰਾਤ ਨੂੰ ਤਾਰੇ ਵੇਖਣੇ ਆ, ਪਰ ਰਾਤ ਤੱਕ ਹੀ ਰਹਿੰਦੇ ਨੇ, ਦਿਨ ਚੜ੍ਹਦਿਆਂ ਤੱਕ ਉਹ ਗਾਇਬ ਹੋ ਜਾਂਦੇ। ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਆਂ, ਫੁੱਲ ਖਿੜਦੇ ਨੇ ਪਰ ਖਿੜੇ ਹੋਏ ਫੁੱਲਾਂ ਨੂੰ ਤੋੜ ਲਿਆ ਜਾਂਦਾ ਹੈ। ਖਿੜੇ ਹੋਏ ਫੁੱਲਾਂ ਨੂੰ ਮਾਲਣ ਟੁੱਟ ਕੇ ਆਪਣੇ ਪਾਸ ਰੱਖ ਲੈਂਦੀ ਹੈ, ਉਹਨਾਂ ਦਾ ਖੇੜਾ ਥੋੜੇ ਚਿਰ ਦਾ ਹੈ। ਤੀਰਥ ਜਾਤੀ ਜਾਤ ਨੈਣ ਨਿਹਾਲੀਆਂ। ਕਹਿੰਦੇ ਤੀਰਥਾਂ ਤੇ ਲੋਕ ਜਾਂਦੇ ਨੇ, ਮੇਲਿਆਂ ਤੇ ਜਾਂਦੇ ਨੇ, ਬੜੀ ਭੀੜ ਹੁੰਦੀ ਹੈ, ਪਰ ਕਿੰਨਾ ਕੁ ਚਿਰ ਰਹਿੰਦੀ ਹੈ? ਸ਼ਾਮ ਤੱਕ ਰਹਿੰਦੀ ਹੈ, ਦੁਪਹਿਰ ਤੱਕ ਰਹਿੰਦੀ ਹੈ, ਉੱਥੇ ਉਜਾੜ ਪੈ ਜਾਂਦਾ। ਹਰ ਚੰਦੌਰੀ ਪੇਖ ਨੈਣ ਉਚਾਲੀਆਂ। ਕਹਿੰਦੇ ਹਰ ਚੰਦੌਰੀ, ਅਸਮਾਨ ਵਿੱਚ ਧੂਵੇਂ ਦਾ ਜਾਂ ਬੱਦਲ ਦਾ ਕੋਈ ਆਕ੍ਰਿਤੀ ਬਣ ਜਾਂਦੀ ਹੈ, ਅਸੀਂ ਉਹਨੂੰ ਦੇਖ ਕੇ ਖੁਸ਼ ਹੁੰਦੇ ਹਾਂ ਵੀ ਕੋਈ ਆਕ੍ਰਿਤੀ ਬਣ ਗਈ। ਪਰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਉਹ ਹਰ ਚੰਦੌਰੀ ਨਗਰੀ ਆ ਵੀ ਥੋੜੇ ਚਿਰ ਵੀ ਬਣਦੀ ਹੈ ਫਿਰ ਮਿਟ ਜਾਂਦੀ ਹੈ। ਕਹਿੰਦੇ ਇਸ ਤਰ੍ਹਾਂ ਦੁਨੀਆ ਦੇ ਅੰਦਰ ਕੁਝ ਚੀਜ਼ਾਂ ਖੁਸ਼ੀ ਦਿੰਦੀਆਂ ਨੇ, ਖੇੜਾ ਦਿੰਦੀਆਂ ਨੇ, ਪਰ ਉਹ ਕੁਝ ਘੜੀਆਂ ਲਈ ਹੁੰਦੀ। ਜਿਵੇਂ ਦੀਵਾਲੀ ਕੁਝ ਘੜੀਆਂ ਦੀ, ਕੁਝ ਸਮੇਂ ਦੀ, ਕੁਝ ਘੰਟਿਆਂ ਦੀ ਹੈ। ਫੁੱਲਾਂ ਦਾ ਖੇੜਾ ਕੁਝ ਸਮੇਂ ਦਾ ਹੈ। ਤੀਰਥ ਦੀ ਰੌਣਕ ਕੁਝ ਸਮਿਆਂ ਦੀ ਹੈ, ਮੇਲਿਆਂ ਦੀ ਰੌਣਕ ਕੁਝ ਸਮਿਆਂ ਦੀ ਹੈ। ਪਰ ਕਹਿੰਦੇ ਗੁਰਮੁਖ ਸੁਖ ਫਲਦਾਤ ਸ਼ਬਦ ਸੰਭਾਲੀਆਂ। ਸਦਾ ਦਾ ਖੇੜਾ ਚਾਹੀਦਾ ਹੈ, ਸਦਾ ਦੀ ਖੁਸ਼ੀ ਚਾਹੀਦੀ ਹੈ, ਸਦਾ ਦੀ ਰੋਸ਼ਨੀ ਚਾਹੀਦੀ ਹੈ, ਸਦਾ ਦੀ ਦੀਵਾਲੀ ਚਾਹੀਦੀ ਹੈ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਗੁਰੂ ਵੱਲ ਮੁਖ ਕਰਕੇ ਗੁਰੂ ਦੇ ਸ਼ਬਦ ਨੂੰ ਪਕੜ, ਗੁਰੂ ਦਾ ਸ਼ਬਦ ਆਪਣੇ ਹਿਰਦੇ ਵਿੱਚ ਜਗਾ ਲੈ। ਤੇ ਜਿਸ ਦਿਨ ਤੇਰੇ ਅੰਦਰ ਗੁਰੂ ਦਾ ਸ਼ਬਦ ਜਗ ਗਿਆ, ਫਿਰ ਕੀ ਹੋਏਗਾ? ਦੀਵਾ ਬਲੈ ਅੰਧੇਰਾ ਜਾਏ, ਸਤਿਗੁਰ ਸ਼ਬਦ ਉਜਾਰੋ ਦੀਪਾ। ਗੁਰੂ ਦਾ ਸ਼ਬਦ ਜਗੇਗਾ ਤੇਰੇ ਅੰਦਰ ਤੇ ਸਾਰੇ ਭਰਮ ਭੁਲੇਖੇ ਦੁੱਖਾਂ ਭਾਵ ਦਾ ਨਾਸ ਹੋ ਜਾਏਗਾ। ਅੰਦਰ ਦੀਵਾ ਜਗ, ਜਿਵੇਂ ਬਾਹਰ ਲਾਈਟ ਜਗਦੇ, ਬਾਹਰ ਹਨੇਰਾ ਹੋਵੇ ਤੇ ਡਰ ਲੱਗਦਾ, ਤੇ ਰੋਸ਼ਨੀ ਆ ਜਾਏ ਤੇ ਉੱਥੇ ਸਾਰੇ ਤੁਰ ਜਾਂਦੇ ਨੇ। ਦੀਵੇ ਦੇ ਜਗਣ ਨਾਲ ਹੀ ਭੈ ਖਤਮ ਹੋ ਜਾਂਦਾ ਹੈ। ਬਾਹਰ ਦੀ ਗੱਲ ਜੇ ਆਪਾਂ ਕਰ, ਅੰਦਰ ਕਿੰਨਾ ਡਰ ਪਿਆ, ਕਿੰਨਾ ਭੁਲੇਖਾ ਪਿਆ, ਕਿੰਨਾ ਭਰਮ ਪਿਆ। ਤੇ ਜੇ ਕਿਤੇ ਅੰਦਰ ਦੀਵਾ ਜਗ ਜਾਏ, ਜਿਨ੍ਹਾਂ ਦੇ ਜਗੇ ਉਹਨਾਂ ਕਈਆਂ ਨੂੰ ਜਗਾਇਆ। ਅੱਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੇ ਨਾਲ ਵੀ ਆਪਾਂ ਜੁੜਦੇ ਹਾਂ। ਗੁਰੂ ਸਾਹਿਬ ਸੱਚੇ ਪਾਤਸ਼ਾਹ ਕਿੰਨੇ ਨਿਰਭਉ ਤੇ ਨਿਰਵੈਰ ਸੀ, ਕਿਉਂਕਿ ਉਹਨਾਂ ਦੇ ਅੰਦਰ ਸੱਚ ਦਾ ਦੀਵਾ ਲਟ ਲਟ ਬਲਦਾ ਸੀ। ਉਹਨਾਂ ਦੇ ਅੰਦਰ ਉਹ ਨਿਰਭਉ ਤੇ ਨਿਰਵੈਰ ਜਿਹੜਾ ਸੀ, ਉਹ ਪਰਿਪੂਰਨ ਪਰਮਾਤਮਾ ਪ੍ਰਕਾਸ਼ਮਾਨ ਹੋਇਆ ਬੈਠਾ। ਇਸ ਕਰਕੇ ਵਕਤ ਦੇ ਬਾਦਸ਼ਾਹ ਤੋਂ ਵੀ ਭੈ ਨਹੀਂ ਲੱਗਦਾ। ਜਿਸ ਵਕਤ ਦੇ ਬਾਦਸ਼ਾਹ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਿਤਾ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ, ਤੇ ਸਤਿਗੁਰਾਂ ਦੀ ਸ਼ਹੀਦੀ ਤੋਂ ਬਾਅਦ ਗੁਰੂ ਸਾਹਿਬ ਸੱਚੇ ਪਾਤਸ਼ਾਹ ਵੇਖੋ ਕਿੰਨੇ ਨਿਰਭਉ ਸਨ। ਇਹ ਨਹੀਂ ਆਖਿਆ ਕਿ ਸਾਡੇ ਪਿਤਾ ਸ਼ਹੀਦ ਕੀਤੇ ਨੇ, ਜਹਾਂਗੀਰ ਬਾਦਸ਼ਾਹ ਬੜਾ ਜ਼ਾਲਮ ਹੈ, ਆਪਾਂ ਹੁਣ ਚੁੱਪ ਬੈਠਣਾ ਹੈ। ਗੱਦੀ ਤੇ ਬੈਠਦੇ ਸਤਿਗੁਰ ਤਖਤ ਤੇ ਬੈਠਦੇ, ਕਿਆ ਮੇਰੀ ਤੇ ਪੀਰੀ ਦੀਆਂ ਕਿਰਪਾਨਾਂ ਲਿਆਓ। ਅੱਜ ਤੋਂ ਅਸੀਂ ਮੇਰੀ ਤੇ ਪੀਰੀ ਦੀਆਂ ਤਲਵਾਰਾਂ ਕਿਰਪਾਨਾਂ ਪਾ ਕੇ ਤੇ ਹੁਣ ਅਸੀਂ ਮੰਜੀ ਤੇ ਨਹੀਂ ਬੈਠਣਾ, ਤਖਤ ਤੇ ਬੈਠਣਾ। ਅਕਾਲ ਤਖਤ ਦੀ ਸਿਰਜਣਾ ਕੀਤੀ, ਉਹ ਅਕਾਲ ਤਖਤ ਜਿਹਦੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪ ਬੈਠ ਕੇ ਅਕਾਲ ਦਾ ਉਪਦੇਸ਼ ਸੰਗਤਾਂ ਨੂੰ ਦ੍ਰਿੜ ਕਰਾਉਂਦੇ ਰਹੇ। ਤੇ ਉਸ ਤਖਤ ਵੱਲ ਜਿਸ ਨੇ ਵੀ ਅੱਖ ਚੱਕ ਕੇ ਵੇਖਿਆ, ਉਹਦਾ ਜਗਤ ਵਿੱਚ ਨਾਮੋ ਨਿਸ਼ਾਨ ਨਹੀਂ ਰਿਹਾ, ਉਹ ਮਿਟ ਗਿਆ, ਖਤਮ ਹੋ ਗਿਆ, ਉਹਦੀਆਂ ਕੁੱਲਾਂ ਗਲ ਗਈਆਂ। ਪਰ ਉਹ ਤਖਤ ਫਿਰ ਵੀ ਅਜੇ ਤੱਕ ਉਸੇ ਤਰ੍ਹਾਂ ਅਬਚਲ ਹੈ, ਨਿਸ਼ਚਲ ਹੈ, ਸਥਿਰ ਹੈ, ਕਿਉਂਕਿ ਉਸ ਨੂੰ ਬਣਾਉਣ ਵਾਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਨ, ਤੇ ਉਹਨੂੰ ਅਕਾਲ ਦਾ ਤਖਤ ਬਣਾਇਆ, ਆਪਣਾ ਤਖਤ ਨਹੀਂ ਬਣਾਇਆ। ਇਸ ਕਰਕੇ ਸਾਨੂੰ ਇਹ ਗੌਰ ਕਰਨੀ ਚਾਹੀਦੀ ਹੈ ਕਿ ਸਾਨੂੰ ਸਤਿਗੁਰਾਂ ਨੇ ਤਖਤ ਬਖਸ਼ੇ, ਉਹ ਕਿਸੇ ਬੰਦੇ ਦੇ ਤਖਤ ਨਹੀਂ, ਉਹ ਅਕਾਲ ਦੇ ਤਖਤ ਨੇ। ਤੇ ਸਾਨੂੰ ਅਕਾਲ ਦੇ ਤਖਤ ਦੀ ਤਾਬਿਆਂ ਰਹਿਣਾ ਚਾਹੀਦਾ ਹੈ, ਕਿ ਉਹਨਾਂ ਲੋਕਾਂ ਨੂੰ
ਸਦਾ ਲਈ ਸੁਚੇਤ ਹੋਣਾ ਚਾਹੀਦਾ ਹੈ। ਉਹਨਾਂ ਨੂੰ ਭਲੀ ਬਾਤ ਇਹ ਗੱਲ ਗਿਆਤ ਹੋਣੀ ਚਾਹੀਦੀ ਹੈ ਕਿ ਜਿਨ੍ਹਾਂ ਲੋਕਾਂ ਨੇ ਵੀ ਤਖਤ ਦੇ ਨਾਲ ਮੱਥਾ ਲਾਇਆ, ਬਾਹਰੀ ਤੌਰ ਤੇ ਨਾਦਰ ਆਇਆ, ਅਬਦਾਲੀ ਆਇਆ, ਸਮੇਂ ਦੀਆਂ ਹਕੂਮਤਾਂ ਆਈਆਂ, ਬਲੀਆਂ ਮੇਟ ਹੋ ਗਈਆਂ, ਤੇ ਜਿਹੜੇ ਲੋਕ ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਪਣੇ ਸਵਾਰਥਾਂ ਲਈ ਸਿੱਧੇ ਜਾਂ ਅਸਿੱਧੇ ਤੌਰ ਤੇ ਵਰਤਦੇ ਨੇ, ਉਹ ਵੀ ਇੱਕ ਤਰ੍ਹਾਂ ਦੀ ਅਕਾਲ ਤਖਤ ਨੂੰ ਢਾਹ ਲਾਉਣ ਦਾ ਯਤਨ ਕਰਦੇ ਨੇ। ਤੇ ਉਹਨਾਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ, ਜੇ ਤਖਤਾਂ ਨਾਲ ਮੱਥੇ ਲਾਉਣ ਵਾਲੇ ਨਹੀਂ ਰਹੇ ਤੇ ਰਹਿਣਾ ਤੁਸੀਂ ਵੀ ਨਹੀਂ। ਇਸ ਕਰਕੇ ਅਕਾਲ ਦੇ ਤਾਬਿਆਂ ਹੋ ਜਾਈਏ, ਅਕਾਲ ਤਖਤ ਨੂੰ ਆਪਣੇ ਸਵਾਰਥਾਂ ਲਈ ਵਰਤੀਏ ਨਾ, ਅਕਾਲ ਤਖਤ ਨੂੰ ਉਸ ਅਕਾਲ ਦਾ ਤਖਤ ਮੰਨ ਕੇ ਉਹਦੇ ਤਾਬਿਆਂ ਬੈਠ ਕੇ ਗੁਰੂ ਦੇ ਹੁਕਮ ਦੀ ਤਾਮੀਲ ਕਰੀਏ ਤੇ ਉਮਤ ਨੂੰ ਉਸ ਅਕਾਲ ਪੁਰਖ ਦਾ ਸੰਦੇਸ਼ ਸੁਣਾਈਏ। ਜੇ ਅਸੀਂ ਇਹ ਸਮਝ ਗਏ ਕਿ ਸਾਡੇ ਅੰਦਰ ਕੋਈ ਦੀਵਾ ਬਲ ਜਾਏਗਾ, ਜਿਸ ਦੀਵੇ ਨੂੰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਗਾਉਣ ਦੇ ਲਈ ਕਈ ਸਦੀਆਂ ਦਾ ਸਫ਼ਰ ਕੀਤਾ, ਜਿਸ ਦੀਵੇ ਨੂੰ ਬਲਦਾ ਰੱਖਣ ਦੇ ਲਈ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਗੁਰੂ ਅਰਜਨ ਦੇਵ ਪਿਤਾ ਦੀ ਸ਼ਹਾਦਤ ਦਿੱਤੀ, 4 ਜੰਗਾਂ ਲੜੀਆਂ, ਜਿਸ ਦੀਵੇ ਨੂੰ ਬਲਦਾ ਰੱਖਣ ਦੇ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਦਿੱਲੀ ਸ਼ਹੀਦ ਕਰਵਾਇਆ, ਆਪਣੇ 4 ਸਾਹਿਬਜ਼ਾਦੇ ਸ਼ਹੀਦ ਕਰਵਾਏ, ਆਪਣੇ ਲੱਖਾਂ ਸਿੱਖਾਂ ਨੂੰ ਸ਼ਹੀਦ ਕਰਵਾਇਆ, ਸਿਰਫ ਇੱਕ ਕਾਰਨ ਦੇ ਲਈ ਕਿ ਸਿੱਖ ਦੇ ਅੰਦਰ ਸੱਚ ਦਾ ਦੀਵਾ ਬਲ ਜਾਏ। ਸਿੱਖ ਜਿਹੜਾ ਹੈ ਉਹ ਸੱਚ ਨਾਲ ਜੁੜ ਜਾਏ, ਉਹਦੇ ਅੰਦਰੋਂ ਭਰਮ, ਮਾਇਆ, ਦੁੱਖਾਂ, ਵਿਕਾਰਾਂ ਦਾ ਹਨੇਰਾ ਮਿਟ ਜਾਏ। ਪਰ ਅਫਸੋਸ, ਅਸੀਂ ਅੱਜ ਉਹਨਾਂ ਤਖਤਾਂ ਨੂੰ ਜਿਨ੍ਹਾਂ ਨੂੰ ਸਤਿਗੁਰਾਂ ਨੇ ਸਾਡੇ ਲਈ ਉਸ ਅਕਾਲ ਤਖਤ ਦੀ ਸਿਰਜਣਾ ਕੀਤੀ ਵੀ ਸਿੱਖ ਇਹਦੇ ਤੋਂ ਸੇਧ ਲੈ ਕਰਕੇ ਨਿਰਭਉ ਤੇ ਨਿਰਵੈਰ ਹੋ ਕਰਕੇ ਸੰਸਾਰ ਵਿੱਚ ਵਿਚਰੇ, ਜਿੰਨਾ ਚਿਰ ਅਸੀਂ ਅਕਾਲ ਤਖਤ ਦੀ ਤਾਬਿਆਂ ਨਹੀਂ ਹੁੰਦੇ ਉਹਨਾਂ ਚਿਰ ਖੁਆਰੀ ਹੀ ਖੁਆਰੀ ਪੱਲੇ ਪਏਗੀ। ਤੇ ਜਿੰਨਾ ਚਿਰ ਅਕਾਲ ਤਖਤ ਆਪਣੀ ਸੁਤੰਤਰ ਹੋਂਦ ਨੂੰ ਨਹੀਂ ਸਮਝਦੇ, ਅਕਾਲ ਤਖਤ ਦੇ ਉੱਤੇ ਬੈਠੇ ਹੋਏ ਅਕਾਲ ਤਖਤ ਦੀ ਤਾਬਿਆਂ ਦੀ ਦਾਰੀ ਕਰਨ ਵਾਲੇ, ਉਹਨਾਂ ਚਿਰ ਸਿੱਖ ਕੌਮ ਵਿੱਚ ਖੁਆਰੀ ਹੀ ਖੁਆਰੀ ਰਹੇ। ਜੇ ਅਸੀਂ ਇਹ ਇਕੱਤਰ ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੋ ਹਰ ਦੁਬਦਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਗੋ ਜੋੜੀ ਗੁਰਮੁਖ ਐਸੋ ਸਫਾ ਬਸਾਏ। ਗੁਰੂ ਸਾਹਿਬ ਜੀ ਦੇ ਇਸ ਸਿਧਾਂਤ ਤੇ ਤੁਰਨਾ ਚਾਹੁੰਦੇ ਹਾਂ ਤੇ ਸਾਡੇ ਲਈ ਜ਼ਰੂਰੀ ਹੈ ਕਿ ਅਸੀਂ ਜੋ ਸਤਿਗੁਰਾਂ ਨੇ ਸਾਨੂੰ ਤਖਤ ਬਖਸ਼ੇ ਨੇ ਨਾ, ਅਕਾਲ ਤਖਤ ਬਖਸ਼ਿਆ, ਉੱਥੇ ਨਿਰੋਲ ਅਕਾਲ ਦੇ ਤਾਬਿਆਂਦਾਰੀ ਅਸੀਂ ਹੋਈਏ, ਸੱਚ ਤੇ ਹੱਕ ਦੀ ਗੱਲ ਕਰੀਏ, ਧਰਮ ਦੀ ਗੱਲ ਕਰੀਏ, ਤੇ ਤਾਂ ਹੀ ਹੋ ਸਕਦੀ। ਜੇ ਸਾਡੇ ਅੰਦਰ ਭਗਤੀ ਹੋਏਗੀ ਤਾਂ ਹੀ ਸ਼ਕਤੀ ਹੋ ਸਕਦੀ, ਜੇ ਸਾਡੇ ਕੋਲ ਪੀਰੀ ਹੋਏਗੀ ਤਾਂ ਹੀ ਮੀਰੀ ਹੋ ਸਕਦੀ, ਜੇ ਅਸੀਂ ਸੰਤ ਬਣਾਂਗੇ ਤਾਂ ਹੀ ਸਿਪਾਹੀ ਬਣ ਸਕਦੇ ਹਾਂ। ਇਸ ਕਰਕੇ ਆਪਣੇ ਅੰਦਰ ਗੁਰੂ ਦਾ ਸ਼ਬਦ ਟਿਕਾਈਏ, ਗੁਰੂ ਦੀ ਬਾਣੀ ਆਪਣੇ ਹਿਰਦੇ ਵਿੱਚ ਵਸਾਈਏ, ਤੇ ਜਿਸ ਦਿਨ ਸਤਿਗੁਰਾਂ ਦੀ ਬਾਣੀ ਆਪਣੇ ਹਿਰਦੇ ਵਿੱਚ ਵਸ ਜਾਏਗੀ, ਫਿਰ ਸਦਾ ਹੀ ਦੀਵਾਲੀ, ਫਿਰ ਸਦਾ ਹੀ ਬਸੰਤ ਹੈ, ਫਿਰ ਸਦਾ ਹੀ ਵਿਸਾਖ ਹੈ, ਫਿਰ ਕਦੀ ਅੰਦਰ ਪਤਝੜ ਨਹੀਂ ਆਉਂਦੀ, ਅੰਦਰ ਕਦੀ ਹਨੇਰਾ ਨਹੀਂ ਆਉਂਦਾ, ਅੰਦਰ ਕਦੀ ਕਿਸੇ ਤਰ੍ਹਾਂ ਦੇ ਨਾਲ ਵੀ ਮਨੁੱਖ ਦੇ ਅੰਦਰ ਚੁਮਾਸੇ ਨਹੀਂ ਪੈਦਾ ਹੁੰਦੇ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੋ 12 ਮਾਹ ਦੀ ਅਸੀਂ ਬਾਣੀ ਪੜ੍ਹਦੇ ਹਨ, ਭਾਵੇਂ ਬਾਹਰ ਦੇ ਮਹੀਨਿਆਂ ਦਾ ਜ਼ਿਕਰ ਕੀਤਾ ਹੈ, ਗੁਰੂ ਸਾਹਿਬ ਜੀ ਨੇ ਅੰਦਰ ਦੀ ਅਵਸਥਾ ਦੀ ਵੀ ਗੱਲ ਕੀਤੀ ਕਿ ਜਿਨ੍ਹਾਂ ਦੇ ਅੰਦਰ ਨਾਮ ਟਿਕ ਜਾਂਦਾ ਹੈ, ਨਾ ਉਹਨਾਂ ਨੂੰ ਹਾੜ ਦੀਆਂ ਗਰਮੀਆਂ ਅੰਦਰੋਂ ਤਪਾ ਸਕਦੀਆਂ ਨੇ, ਤੇ ਨਾ ਪੋਹ ਮਾਘ ਦੀਆਂ ਰਾਤਾਂ ਉਹਨਾਂ ਨੂੰ ਅੰਦਰੋਂ ਦੁੱਖ ਦੇ ਸਕਦੀਆਂ ਨੇ, ਕਿਉਂਕਿ ਉਹਨਾਂ ਦੇ ਅੰਦਰ ਗੁਰੂ ਦੇ ਸ਼ਬਦ ਦਾ ਦੀਵਾ ਬਲਦਾ ਹੈ। ਤੇ ਜਿਨ੍ਹਾਂ ਦੇ ਅੰਦਰ ਦੀਵਾ ਬਲ ਗਿਆ, ਫਿਰ ਉਹਨਾਂ ਦਾ ਹਨੇਰਾ ਵੀ ਦੂਰ, ਗੁਰੂ ਦੀ ਕਿਰਪਾ ਦੇ ਨਾਲ ਸੱਚ ਦੀ ਪਰਖ ਹੋ ਜਾਂਦੀ ਹੈ, ਭਰਮ ਮਿਟ ਜਾਂਦਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 52 ਰਾਜੇ ਚੜਵਾਏ ਇਸ ਦਿਨ। ਗਵਾਲੀਅਰ ਦੇ ਕਿਲੇ ਗੁਰਦੇਵ ਪਿਤਾ ਮਹਾਰਾਜ, ਦਤਾਰ ਪਿਤਾ ਮਹਾਰਾਜ ਜੀ ਗਏ, ਜਹਾਂਗੀਰ ਦਾ ਰੱਤੀ ਭਰ ਵੀ ਡਰ ਨਹੀਂ ਮੰਨਿਆ, ਉੱਥੇ ਕਈ ਮਹੀਨੇ ਗੁਜ਼ਾਰੇ ਪ੍ਰਭੂ ਦੇ ਪਿਆਰ ਦੇ ਵਿੱਚ ਹੀ। ਤੇ ਜਿਸ ਦਿਨ ਉੱਥੋਂ ਨਿਕਲਣ ਦਾ ਹੁਕਮ ਹੋਇਆ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ ਵੀ ਨਹੀਂ, ਜਿਹੜੇ ਸਾਡੇ ਸਤ ਸੰਗੀ ਬਣ ਗਏ ਨੇ ਨਾ, ਹੁਣ ਉਹਨਾਂ ਨੂੰ ਗੁਰੂ ਦੇ ਪਰਲੋਕ ਵਿੱਚ ਵੀ ਥਾਂ ਰੱਖਦਾ ਹੈ। ਗੁਰੂ ਤਾਂ ਪਰਲੋਕ ਵਿੱਚ ਵੀ ਹੱਥ ਪਕੜਦਾ ਹੈ, ਤੇ ਇੱਥੇ ਲੋਕ ਵਿੱਚ ਕਿਉਂ ਨਾ। ਇਸ ਕਰਕੇ ਗੁਰੂ ਸਾਹਿਬ ਜੀ ਨੇ 52 ਹਿੰਦੂ ਰਾਜਿਆਂ ਨੂੰ, ਕੋਈ ਰਾਜੇ ਜਿਹੜੇ ਰਾਜਿਆਂ ਨੇ 22 ਧਾਰਦਿਆਂ ਦੇ ਵਿੱਚ ਫਿਰ ਜਾ ਕਰਕੇ ਅੱਗੇ ਜਾ ਕਰਕੇ ਗੁਰੂ ਘਰ ਦੇ ਨਾਲ ਹੀ ਮੱਥਾ ਲਾਇਆ। ਮੈਂ ਕਹਿੰਦਾ ਕਈ ਵਾਰੀ ਬੰਦਾ ਇੰਨਾ ਅਕਿਰਤ ਘਟ ਬਣ ਜਾਂਦਾ ਹੈ ਕਿ ਜਿਸ ਕੌਮ ਲਈ, ਜਿਨ੍ਹਾਂ ਲੋਕਾਂ ਲਈ ਸਤਿਗੁਰੂ ਦਤਾਰ ਪਿਤਾ ਮਹਾਰਾਜ ਨੇ ਰਾਹ ਖੋਲੇ, ਆਪਣੇ ਆਪਾਂ ਨੂੰ ਵਾਰਿਆ, ਪਿਤਾ ਕਟਾਇਆ, ਬੱਚੇ ਕਟਾਏ,
ਉਹ ਕੌਮਾਂ ਉਹ ਲੋਕ ਪਤਾ ਨਹੀਂ ਕਿਉਂ ਇੰਨੀ ਛੇਤੀ ਸਤਿਗੁਰਾਂ ਦੀਆਂ ਕੁਰਬਾਨੀਆਂ ਭੁੱਲ ਜਾਂਦੀਆਂ ਨੇ, ਭੁੱਲਣੀਆਂ ਨਹੀਂ ਚਾਹੀਦੀਆਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ 52 ਹਿੰਦੂ ਰਾਜੇ ਛਡਵਾਏ, ਤੇ ਉਸ ਤੋਂ ਬਾਅਦ ਸਤਿਗੁਰ ਜੀ ਦਿੱਲੀ ਹੁੰਦੇ ਹੋਏ ਦਤਾਰ ਪਿਤਾ ਮਹਾਰਾਜ ਸੱਚੇ ਪਾਤਸ਼ਾਹ ਜੀ ਪੰਜਾਬ ਦੀ ਧਰਤੀ ਆਏ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸਤਿਗੁਰੂ ਕਈ ਮਹੀਨਿਆਂ ਬਾਅਦ ਜਦੋਂ ਆਏ, ਮਾਤਾ ਗੰਗਾ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਹੋਰ ਅਨੇਕਾਂ ਸਿੱਖਾਂ ਨੇ, ਪਿਆਰ ਵਾਲਿਆਂ ਨੇ ਸਤਿਗੁਰੂ ਦਤਾਰ ਪਿਤਾ ਮਹਾਰਾਜ ਜੀ ਆਏ ਆਖਿਆ, ਖੁਸ਼ਾਮਦੀਦ ਆਖਿਆ, ਤੇ ਘਿਓ ਦੇ ਉੱਤੇ ਬੁਲਾ ਕਰਕੇ ਸਤਿਗੁਰੂ ਦਤਾਰ ਪਿਤਾ ਮਹਾਰਾਜ ਜੀ ਦੇ ਆਉਣ ਦੀ ਖੁਸ਼ੀ ਜ਼ਾਹਰ ਕੀਤੀ। ਇਸ ਕਰਕੇ ਦੀਵਾਲੀ ਅਸੀਂ ਜਿੱਥੇ ਸਮਾਜਿਕ ਤਿਉਹਾਰ ਮਨਾਉਂਦੇ ਹਾਂ, ਸਾਡੇ ਲਈ ਧਾਰਮਿਕ ਤਿਉਹਾਰ ਵੀ ਬਣ ਜਾਂਦਾ ਹੈ ਕਿ ਇਸ ਦਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਪਰਉਪਕਾਰ ਕੀਤਾ। ਤਾਂ ਹੀ ਭਾਈ ਸਾਹਿਬ ਭਾਈ ਗੁਰਦਾਸ ਨੇ ਵੱਡ ਜੋਧਾ ਬਹੁ ਪਰਉਪਕਾਰੀ ਲਿਖਿਆ, ਕਿਉਂਕਿ ਲੋਕਾਂ ਤੇ ਪਰਉਪਕਾਰ ਕੀਤਾ, ਦੂਸਰਿਆਂ ਤੇ ਪਰਉਪਕਾਰ ਕੀਤਾ। ਤੇ ਸਿੱਖ ਨੂੰ ਇਹ ਪਾਠ ਪੜ੍ਹਾਇਆ, ਉਹ ਭਲਿਆ, ਤੇ ਤੇਰੇ ਅੰਦਰ ਗੁਰੂ ਦੇ ਸ਼ਬਦ ਦਾ ਦੀਵਾ ਜਗ ਜਾਏਗਾ, ਤੇ ਤੂੰ ਵੀ ਪਰਉਪਕਾਰੀ ਬਣ ਜਾਏਗਾ, ਤੂੰ ਵੀ ਭਲਾ ਬਣ ਜਾਏਗਾ, ਤੂੰ ਵੀ ਲੋਕ ਤੇ ਪਰਲੋਕ ਵਿੱਚ ਆਪਣਾ ਜੀਵਨ ਸਫਲਾ ਕਰ। ਗੁਰੂ ਕਿਰਪਾ ਕਰੇ, ਸਾਨੂੰ ਵੀ ਆਪਣੇ ਦਰੋਂ ਘਰੋਂ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ ਕੇ ਸਤਿਗੁਰੂ ਜੀ ਨਿਵਾਸ ਦੇਣ। ਜੋ ਗੁਰਦੇਵ ਪਿਤਾ ਮਹਾਰਾਜ ਜੀ ਦਾ ਸਿਧਾਂਤ ਹੈ ਕਿ ਸਾਡੇ ਅੰਦਰ ਵੀ ਪਰਮੇਸ਼ਵਰ ਦੇ ਨਾਮ ਦਾ, ਗੁਰੂ ਦੇ ਪ੍ਰੇਮ ਦਾ ਦੀਵਾ ਬਲ ਜਾਏ, ਤੇ ਸਾਡੇ ਅੰਦਰੋਂ ਮੋਹ ਮਾਇਆ ਵਿਕਾਰਾਂ ਦਾ ਹਨੇਰਾ ਨਾਸ ਹੋ ਜਾਏ। ਇਹ ਕਹਿੰਦਾ ਦਾਸ ਕੀ ਮਾਤਾ ਜਾਚਕ ਹੈ। ਸਾਰਿਆਂ ਨੂੰ ਹੀ ਸਤਿਗੁਰੂ ਦਤਾਰ ਪਿਤਾ ਮਹਾਰਾਜ ਜੀ ਦੇ ਬੰਦੀ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਗੁਰੂ ਕਿਰਪਾ ਕਰੇ, ਸਾਨੂੰ ਆਪਣੇ ਦਰੋਂ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ ਕੇ ਨਿਵਾਜਨ ਜੀ। ਭੁੱਲਾਂ ਚੁੱਕਾਂ ਨਾ ਚਿਤਾਰਦੇ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪ੍ਰਾਣੀ ਗੋਬਿੰਦ ਧਿਆਨ ਪੜਿਆ ਅਨਪੜਿਆ ਅਨੁਗਤ ਭਾਵ ਹੈ। ਚਵਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਜ਼ਾਹਿਰ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਬਖਸ਼ਾਂ ਲੈ ਰਹੀ ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਸਕਾਰਯੋਗ ਜਗਦੀਪ ਸਿੰਘ ਜੀ, ਜਿਨ੍ਹਾਂ ਨੇ ਆਪ ਜੀ ਖਾਸ ਦਿਹਾੜਾ ਸੀ, ਉਸ ਦੇ ਸੰਬੰਧ ਵਿੱਚ ਕਰਾਇਆ ਹੈ, ਉਹਨਾਂ ਦਾ ਹਾਰਦਿਕ ਧੰਨਵਾਦ। ਹੁਣ ਕੁਝ ਮਿੰਟਾਂ ਵਾਸਤੇ ਸਾਡੇ ਪਾਸੋਂ ਬੁਲਾਰੇ ਆਏ ਨੇ, ਉਹਨਾਂ ਦਾ ਥੋੜਾ ਟਾਈਮ ਰੱਖਿਆ, ਤੇ ਮੈਂ ਬੇਨਤੀ ਕਰਾਂ ਡਾਕਟਰ ਗੁਰਦੇਵ ਸਿੰਘ ਜੀ ਨੂੰ ਜੋ ਆ ਕੇ ਸਟੇਜ ਸੰਭਾਲਣਗੇ ਉਹਨਾਂ ਚਿਰ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਫਤਿਹ ਦਾ ਜਵਾਬ ਨਹੀਂ ਆਇਆ, ਕਿਉਂਕਿ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਭ ਨੂੰ ਬੰਦੀ ਛੋੜ ਦਿਵਸ ਦੀ ਬਹੁਤ ਬਹੁਤ ਮੁਬਾਰਕ ਹੋਵੇ। ਬੜਾ ਸੋਹਣਾ ਦਿਨ ਹੈ, ਤੇ ਜੋ ਬੜੀ ਖੁਸ਼ੀ ਹੈ ਕਿ ਇੱਥੋਂ ਦੀ ਸਾਰੀ ਕਮਿਊਨਿਟੀ ਵੀ ਜੋ ਹੈ ਸਾਡੇ ਨਾਲ ਇਸ ਖੁਸ਼ੀ ਵਿੱਚ ਸ਼ਾਮਲ ਹੋ ਰਹੀ ਹੈ। ਮੈਨੂੰ ਇਹ ਦੱਸ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਸੈਨ ਹੋਜ਼ੇ ਦੇ ਮੇਅਰ ਮਹਾਨ ਉਹ ਵੀ ਇੱਥੇ ਆਏ ਨੇ ਸਾਨੂੰ ਮੁਬਾਰਕ ਦੇਣ ਵਾਸਤੇ। ਤੇ ਇਸ ਤੋਂ ਇਲਾਵਾ ਸਾਡੇ ਕੋਲ ਐਜੂਕੇਸ਼ਨ ਡਿਪਾਰਟਮੈਂਟ ਦੇ ਸੈਂਟਾ ਕਲਾਰਾ ਕਾਉਂਟੀ ਆਫਿਸ ਆਫ ਐਜੂਕੇਸ਼ਨ ਦੇ ਸੁਪਰੀਟੈਂਡੈਂਟ ਉਹ ਵੀ ਇੱਥੇ ਆਏ ਨੇ। ਅਸੀਂ ਉਹਨਾਂ ਨੂੰ ਹੁਣ ਤੁਹਾਡੇ ਸਾਹਮਣੇ ਜਾਵਾਂਗੇ, ਤੇ ਨਾਲ ਹੀ ਜੋ ਸੈਂਟਾ ਕਲਾਰਾ ਕਾਉਂਟੀ ਬੋਰਡ ਆਫ ਐਜੂਕੇਸ਼ਨ ਹੈ, ਉਸ ਦੇ ਮੈਂਬਰ ਲਾਰੀ ਜੀ ਵੀ ਸਾਡੇ ਕੋਲ ਹਨ। ਸਾਨੂੰ ਇਸ ਮੌਕੇ ਦੇ ਉੱਤੇ ਵਧਾਈ ਦੇਣ ਲਈ ਆਏ ਹਨ ਤੇ ਆਪਣੇ ਖਾਸ ਵਿਚਾਰ ਪ੍ਰਗਟ ਕਰਨਾ। ਇਸ ਤੋਂ ਇਲਾਵਾ ਜੋ ਸਾਡੇ ਕੋਲ ਜੋ ਹੈ ਆਪਣਾ ਅੱਜ ਅਸੀਂ ਬੰਦੀ ਛੋੜ ਦਿਵਸ ਮਨਾ ਰਹੇ ਹਾਂ। ਜੋ ਸਾਡੀ ਕੈਲੀਫੋਰਨੀਆ ਦੀ ਅਸੈਂਬਲੀ ਹੈ, ਉਹਨਾਂ ਨੇ ਡਿਕਲੇਅਰ ਕੀਤਾ ਹੋਇਆ ਨਵੰਬਰ ਐਜ਼ ਅ ਸਿੱਖ ਅਵੇਅਰਨੈਸ ਮੰਥ। ਸੋ ਅਸੀਂ ਅੱਜ ਉਹ ਦਿਨ ਵੀ ਮਨਾ ਰਹੇ ਹਾਂ, ਉਹ ਮਹੀਨਾ ਵੀ ਮਨਾ ਰਹੇ ਹਾਂ। ਇਹ ਜੋ ਸੱਜਣ ਆਏ ਹਨ, ਸਾਨੂੰ ਇਸ ਮੌਕੇ ਤੇ ਵਧਾਈ ਦੇਣ ਵਾਸਤੇ ਆਏ ਹਨ। ਤੇ ਮੈਂ ਹੁਣ ਆਪ ਜੀ ਨੂੰ ਪੇਸ਼ ਕਰਾਂਗਾ ਡਾਕਟਰ ਮੇਰੀ ਐਨ ਦੀਵਾਨ। She is the superintendent of Santa Clara County Office of Education. So this office really controls hundreds of thousands of students in different schools all over the Santa Clara County. When
She has a very, very important role in the education of children, and we are really grateful to her to take time on a Sunday and be with us. So I request her to come and give her thoughts to you, and then we will go forward with the rest of Dr. Megan. Okay, there's a little change of program. So instead of Dr. Divan, we have Raina Lari coming. She's the member of the Board of Education. She will come first and lead the resolution in support of this Sikh Awareness Month that the Board of Education has passed. So, Dr. Raina Lari. सत श्री अकाल जी। मैं पाकिस्तान से हूँ और मुझे यहाँ आके हमेशा बहुत खुशी होती है, बहुत अपना-सा लगता है। I'm personally very grateful for all that the Sikh community does for all of us. I'm also concerned about the uptick in hate crimes and bias incidents. We therefore drafted a resolution addressing those concerns. The resolution recognizes Sikh Awareness and Appreciation Month and denounces all hate crimes and bias incidents against Sikh Americans. Dr. Divan will be presenting the resolution. It was passed unanimously by the board. I will take a few minutes to read the resolution right now. It's a resolution recognizing Sikh Awareness and Appreciation Month and denouncing all hate crimes and bias incidents against Sikh Americans. It says, whereas the Santa Clara County Board of Education and the Santa Clara County Superintendent of Schools are honored to join communities throughout the state of California to recognize and celebrate November as Sikh Appreciation and Awareness Month. And whereas Sikhs first came to California in 1899 through the Angel Island Immigration Station in San Francisco. The Sikh pioneers initially worked on railroad construction projects and in lumber mills. By 1910, these pioneers turned to farming in the Sacramento, San Joaquin, and Imperial Valleys. And whereas the first Gurdwara, a place of worship, community service, and education in the US was established in Stockton in 1912, each Gurdwara contains an Nagar hall, a community kitchen, where free communal meals are prepared and served. And whereas the current population of American Sikhs has grown to 500,000, and they're now close to 300 Gurdwaras in the US, 82 of which are in California, including the Gurdwara Sahib of San Jose, the largest Gurdwara in North America. And whereas Sikhs have made important contributions socially, economically, politically, and culturally, and have pursued a wide variety of diverse professions, including farming, security services, and transportation services, medicine, law, engineering, teaching, and small business ownership, and in other notable capacities. And whereas Sikhs have had a history of being targets of hate crimes since they arrived in the US more than a century ago. And research conducted by the Sikh community shows that Sikh students, particularly those that carry the identity, experience bullying at rates twice the national average. And whereas the Santa Clara County of Education is committed to its core principles of equity, diversity, inclusion, and partnership, providing excellent educational opportunities to all students without regard to race, gender, ethnicity, national origin, income, sexual orientation, or disability, and denouncing all forms of discrimination. And whereas the SCOI's Inclusion Collaborative Space 2 Equity Playbook offers districts and schools assistance in bringing and growing the equitable and inclusive practices and environments. And therefore, be it resolved that the Santa Clara County Board of Education and the County Superintendent of Schools do hereby adopt this resolution recognizing November as Sikh Awareness and Appreciation Month and stand in solidarity with Sikh communities, upholding their safety and rights, condemns all hate crimes and bias incidents against them, especially acts that are predicated on religious intolerance. Passed and adopted by the County Board of Education at a meeting held on October 4th, 2023 by unanimous vote. Thank you. Thank you, Trustee Lori. And to everyone here, I'm just really honored to be with you today and to present a signed copy of the resolution adopted by the County Board of Education and
me as your County Superintendent of Schools, declaring this resolution recognizing Sikh Awareness and Appreciation Month and denouncing all hate crimes and violence incidents against Sikh Americans. This was signed and adopted on October 4th, 2023, signed by both the Board of Education President, Victoria Chun, and by myself, Dr. Mary Ann Dewan, County Superintendent of Schools. I'd like to present. We request all the committee members to come forward so that we can accept this resolution. We are very thankful to Raina Lariji. She really proposed this resolution and the whole board supported it wholeheartedly. We'd like to honor her with a small plaque here. Plaque, as we made it specially for her, to our distinguished guest. This has our Mool Mantar on it and also the three golden rules. Naam Japo, Kirt Karo, and One Chako, and also the translation. We are very proud to present it to our guests. So I request Ms. Reena Lariji to come and accept. And I wanted to thank Dr. Mary Ann Devon I'll too. bring Okay. Oh, go ahead. I wanted to thank our superintendent, Dr. Mary Ann Devon, for really providing valuable input in the resolution and supporting it. Thank you. I want to honor Dr. Miriam Diwan. We are discussing with her, we teach Punjabi here in our Khalsa school. And we teach this language according to the word language standards. And we like that the education that the children get here also get recognized by the public schools. So we are working with her to make that happen, and we hope we will be successful with her help. We will make any changes if they are needed. And so we are really thankful to her for her support. So we are giving her the similar plaque with the Mood Mantar and the three golden rules. And the citation is presented to Dr. Mary Diwan, County Superintendent of Schools, Santa Clara County Office of Education, for her leadership in promoting inclusiveness in the K through 12 education, and signed by our President Bhupinder Singh Tirno and Preetam Singh Garima. So I request Dr. Diwan to come forward and Sat Sri Akal. Thank you so much. It's a huge honor for us. We appreciate it. We next like to welcome our Mayor of San Jose. You all know him so well, Mahan, and we're grateful that he's the mayor of the city and doing a lot of service for all of us. So I request him to come and share his thoughts. Sat Sri Akal. Good to be here with you all. Happy Diwali. I hope you all are enjoying the festivities. It's my pleasure to be back with you today.
I think of you all frequently. I was gifted by many of the elders in the community a book of the history of the Sikh community, and it sits on a table in my office. And so I see it daily and think of the community here, and I'm happy to be back with you, to be visiting, especially during Diwali. And I just wanted to share a few thoughts, and I'll say it's great to be here with the board member, Raina Lowry, and your superintendent, Dr. Marianne Dewan, to hear their resolution strongly supporting the Sikh community. I've been reflecting the last couple of days, because it's Diwali, on the forces of light and darkness we see in our community here, reflecting on what that means for us here in San Jose. Obviously, we all are aware of the darkness that is out there in our city. We see it. We see the suffering of those. We see addiction and mental illness. We see crime. I've spoken with many of you who are small business owners about the challenges you face with crime. We see that there is certainly darkness. As long as there's been humanity, there has been darkness. And we have to ask ourselves, how can we be the light? What can we do to bring light to the darkness? And I'm very hopeful for the community here, because I see people working together to be that light, to overcome the darkness in our community. I've seen tremendous amount of effort to support building affordable housing, to build shelter for those who are out on the streets. A real focus on telling our state government that we need more investment in mental health services and addiction treatments. I see communities coming together every weekend to do community cleanups to make our city a cleaner and more beautiful place. In fact, just yesterday, as we do every Saturday, we had about 50 volunteers out doing a community cleanup. I see people coming back out as we've gotten past the pandemic and supporting our small businesses. We've seen many small businesses reopening. So I have a lot of hope that right here in our city, by coming together in community, being united and working together, that we can be that light, that source of light that will overcome the darkness. That's, of course, a constant struggle, a constant battle inside each individual and in every community. But I want to be here to thank you for, as I said last time I was here, the Sikh community in San Jose and beyond really is a model. There's a strength in community, in the unity you all represent, the way that you take care of each other, the strength of your families. Just heard a little bit about from our leaders in the education system, the investment you make in your children, the communal, the meals that you have together, the celebration of Diwali and other important festivals and religious ceremonies. I think that sense of unity and togetherness and working together and supporting each other and putting aside differences to care for one another is something I see very strongly in the Sikh community, and I think can be a model for the rest of San Jose. So I really just wanted to come wish you a happy Diwali. Thank you for the partnership. It's been such an honor to be your mayor this year and to be working with you all to make our city a better place. And I know there's still a lot of work to do, a lot of darkness out there, if you will, but together we will be the light, and we will overcome that darkness, and we will be the light for everyone in our community to build a better San Jose, a better city that is safer, that is cleaner, where we educate our children, where there is more affordable housing, where we end homelessness, where people get the health care that they need, and we can really all realize our full potential as human beings. That to me is just a quick reflection on Diwali. It's what I've been thinking about the last couple of days. And I appreciate the opportunity to share that reflection with you and to celebrate Diwali with you. So thank you. I wish you and your families a very happy Diwali. Please have fun, stay safe, take care of yourselves. And Dhanyavad. Thank you. Well, Mayor
Matt Mahan just talked about all kinds of problems that he's trying to solve, and we are going to give him and the three golden rules and the citation case presented to Honorable Mayor Matt Mahan for his leadership in solving San Jose city problem. But again, I want to remind everyone that in spite of all the problems, San Jose has been rated as the fifth best city in the whole US to live. So we're happy about the city and all the progress it is making, and we are sure it will rise up in the ranks with his leadership. So, ਬੋਲੇ ਸੋ ਨਿਹਾਲ। Sat Sri Akal. We want to support Matt in his pursuit of improving the city. So we want one of our own also to get elected there to be member of the city council. And that is all well known to you, Mr. Sukhdev Baniwal, and I request him to come and say a few words. ਬੰਦੀ ਛੋੜ ਅਤੇ ਦੀਵਾਲੀ ਦੀਆਂ ਖੁਸ਼ੀਆਂ ਦੇ ਵਿੱਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਹੀ ਸੰਗਤ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ। ਜਿਸ ਤਰ੍ਹਾਂ ਆਪਣੇ ਮੇਅਰ ਨੇ ਐਜੂਕੇਸ਼ਨ ਬੋਰਡ ਤੋਂ ਜਿਹੜੇ ਆਏ ਨੇ ਦੱਸਿਆ ਵੀ ਕਿਸ ਤਰ੍ਹਾਂ ਜ਼ਰੂਰੀ ਆ ਵੀ ਜਿਹੜਾ ਦੀਵਾਲੀ ਦਾ ਉਹਨੂੰ ਮੈਸੇਜ ਦਿੱਤਾ ਵੀ ਜਿਹੜੀ ਆਪਣੇ ਅੰਧੇਰਾ ਜਿਹੜਾ ਵਸਿਆ ਹੋਇਆ ਉਸ ਨੂੰ ਆਪਾਂ ਲਾਈਟ ਜਗਾਉਣ ਵਾਸਤੇ ਜਿਹੜੀ ਆਪਣਾ ਆਪਣੇ ਅੰਦਰ ਤੇ ਜਿਹੜੇ ਸਿਟੀ ਦੇ ਵਿੱਚ ਵੀ ਕਈ ਪ੍ਰੋਗਰਾਮ ਚੱਲ ਰਹੇ ਨੇ ਜਾਂ ਕੰਸਰਨਡ ਹਨ ਆਪਣੇ ਡਿਸਟ੍ਰਿਕਟ ਦੇ ਵਿੱਚ, ਸਪੈਸ਼ਲੀ ਡਿਸਟ੍ਰਿਕਟ 8 ਤੋਂ ਮੈਂ ਇਲੈਕਸ਼ਨ ਲੜ ਰਿਹਾ ਤੇ ਉਹਦੇ ਵਿੱਚ ਜਦੋਂ ਮਿਲੇਗਾ ਤੇ ਪਬਲਿਕ ਸੇਫਟੀ ਤੇ ਹੋਮਲੈਸਨੈਸ ਦਾ ਜਿਹੜਾ ਹੈਗਾ ਉਹ ਕਾਫੀ ਮੁੜ ਕੇ ਗੱਲ ਆਉਂਦੀ ਆ ਕਿ ਆਪਾਂ ਨੂੰ ਜਿਹੜੇ ਪਾਰਕਸ ਆ ਆਪਣੇ ਆਪਣੀ ਸੜਕਾਂ ਨੇ ਰੀਕਸ ਆ ਉਹ ਆਪਣੇ ਨੇਬਰਹੁੱਡ ਵਾਸਤੇ ਆ, ਨਾ ਕਿ ਜਿਹੜੇ ਹੋਮਲੈਸ ਉੱਥੇ ਰਹਿ ਰਹੇ ਨੇ ਉਹਨਾਂ ਦੇ ਵਾਸਤੇ ਇੱਕ ਸੇਫ ਪਲੇਸ ਜਿਸ ਤਰ੍ਹਾਂ ਗੱਲ ਕੀਤੀ ਗਈ ਆ ਵੀ ਸੇਫ ਆਪਣੇ ਸ਼ੈਲਟਰਸ ਬਣਾਏ ਜਾਣ ਜਿਸ ਦੇ ਵਿੱਚ ਉਹਨਾਂ ਨੂੰ ਰੱਖਿਆ ਜਾਵੇ ਤੇ ਉੱਥੇ ਉਹਨਾਂ ਨੂੰ ਕੋਈ ਨਾ ਕੋਈ ਮੈਂਟਲ ਹੈਲਥ ਸਰਵਿਸਿਜ਼ ਹੋਵੇ ਜਾਂ ਡਰੱਗ ਐਡਿਕਸ਼ਨ ਪ੍ਰੋਗਰਾਮ ਹੋਵੇ ਜਾਂ ਜੌਬ ਸਰਵਿਸਿਜ਼ ਕਰਨ ਦੇ ਨਾਲ ਉਹਨਾਂ ਨੂੰ ਆਪਾਂ ਉਸ ਚੱਕਰ ਚੋਂ ਬਾਹਰ ਕੱਢ ਸਕੀਏ ਤੇ ਅਫੋਰਡੇਬਲ ਹਾਊਸਿੰਗ ਵੀ ਜਿਉਂ-ਜਿਉਂ ਬਣੂਗੀ ਉਸੇ ਤਰ੍ਹਾਂ ਜਿਹੜੀ ਪ੍ਰੋਬਲਮ ਹੈ ਆਪਾਂ ਨੂੰ ਸੋਲਵ ਕਰ ਸਕਾਂਗੇ ਤੇ ਪਰ ਨਾਲ ਜਿਹੜੀ ਪਬਲਿਕ ਸੇਫਟੀ ਦਾ ਆ ਮੋਰ ਪੁਲਿਸ ਆਫਿਸਰ we actually like to have more police officers. That's one of the big concerns that I'm hearing from the residents of District 8 that we need more police presence. And I would support that once elected, and I would have all my other officials would like them to support more police officers ਤਾਂ ਕਿ ਆਪਾਂ ਨੂੰ ਸੇਫਟੀ ਪ੍ਰੋਵਾਈਡ ਕਰ ਸਕਣ। ਨਾਲ ਦੀ ਨਾਲ ਇੱਕ ਆਪਾਂ ਵੀ ਥੋੜਾ ਜਿਹਾ ਲਈਏ ਨੇਬਰਹੁੱਡ ਵਾਚਿਸ ਸ਼ੁਰੂ ਕਰੀਏ ਆਪਣੇ ਆਪਣੇ ਨੇਬਰਹੁੱਡ ਦੇ ਵਿੱਚ ਥੋੜਾ ਜਿਹਾ ਆਪਾਂ ਵੀ ਭਾਰ ਰੱਖੀਏ ਸੇਫਟੀ ਵਾਸਤੇ ਆਪਣੇ ਜਿਹੜੇ ਨੇਬਰਹੁੱਡਸ ਹੈਗੇ। ਸੋ ਇਹ 2-3 ਪ੍ਰੋਗਰਾਮਾਂ ਤੇ ਮੈਂ ਰਨ ਕਰਨ ਲੱਗਾ ਤੇ ਸਾਰੀ ਸੰਗਤ ਤੋਂ ਬੇਨਤੀ ਕਰਦਾ ਹਾਂ ਕਿ ਤੁਸੀਂ ਸਪੋਰਟ ਕਰੋ। ਆਪਾਂ ਨੂੰ ਜਿਹੜੀ ਰੈਪਰੈਜ਼ੈਂਟੇਸ਼ਨ ਸਿਟੀ ਦੇ ਵਿੱਚ ਚਾਹੀਦੀ ਆ ਉਹ ਇਸ ਵੇਲੇ ਨਹੀਂ ਮਿਲ ਰਹੀ। ਸੋ ਉਸ ਵਾਸਤੇ ਆਪਾਂ ਸਾਰੇ ਸਿੱਖ ਕਮਿਊਨਿਟੀ ਦਾ ਜਾਂ ਇੰਡੀਅਨ ਕਮਿਊਨਿਟੀ ਜਾਂ ਏਸ਼ੀਅਨ ਕਮਿਊਨਿਟੀ ਦਾ ਜਿਹੜਾ ਵੌਇਸ ਹੈ ਉਹ ਆਪਾਂ ਸਿਟੀ ਹਾਲ ਦੇ ਵਿੱਚ ਖੜਨਾ। ਸੋ ਆਉਂਦੇ ਸਾਲ ਇਲੈਕਸ਼ਨ ਆ 5 ਮਾਰਚ ਨੂੰ, ਪਰ ਬੈਲਟ ਘਰੇ ਫਰਵਰੀ 'ਚ ਆ ਜਾਣੇ ਆ। ਜੇ ਤੁਸੀਂ ਨਹੀਂ ਰਜਿਸਟਰ ਹੋਏ ਪਲੀਜ਼ ਦੇयर इज अ ਰਜਿਸਟ੍ਰੇਸ਼ਨ ਟੇਬਲ ਬਾਹਰ ਲੱਗਾ ਹੋਇਆ, ਉੱਥੇ ਰਜਿਸਟਰ ਕਰੋ। ਸਾਰੇ ਜਣੇ ਆਪਣੀ ਜਿਹੜੀ ਵੋਟ ਐਕਸਰਸਾਈਜ਼ ਕਰਨੀ ਬਹੁਤ ਜ਼ਰੂਰੀ ਆ। ਕਿਸੇ ਨੂੰ ਵੀ ਵੋਟ ਪਾਓ ਪਰ ਵੋਟ ਜ਼ਰੂਰ ਪਾਓ। ਸੋ the message, everyone should register and then vote because your voice will be only heard if you vote and choose the right person to represent you in City Hall. So ਇਹਨਾਂ ਕਹਿੰਦਾ ਆ ਫਿਰ ਸਾਰਿਆਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੇ ਉੱਤੇ ਲੱਖ ਲੱਖ ਵਧਾਈਆਂ ਹੋਣ। ਧੰਨ ਧੰਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ
ਜੋ ਆਪਾਂ ਨੂੰ ਅਕਾਲ ਤਖਤ ਦੇ ਗਏ ਹਨ, ਜਿਸ ਦੇ ਵਿੱਚ ਮੀਰੀ ਪੀਰੀ ਦਾ ਕਾਨਸੈਪਟ ਦਿੱਤਾ ਸੀਗਾ, ਉਸ ਨੂੰ ਆਪਾਂ ਉਹਦੇ ਉੱਤੇ ਉਹਨਾਂ ਗੁਰੂ ਸਾਹਿਬ ਦੇ ਜਿਹੜੇ ਆਪਾਂ ਨੂੰ ਕਹਿੰਦੇ ਦਿੱਤੇ ਗਏ ਨੇ, ਉਸ 'ਤੇ ਆਪਾਂ ਚੱਲੀਏ ਤੇ ਪੋਲੀਟੀਕਲ ਸਿਸਟਮ ਦੇ ਵਿੱਚ ਹਿੱਸਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨਾਉਂਸ ਕਰ ਦਿਓ ਵੀ ਜਿਹੜੀ ਮੇਅਰ ਦਾ ਮੈਸੇਜ ਹੈ ਇਹ ਰਿਕਾਰਡ ਕਰਕੇ ਜਦੋਂ ਪੜਿਆ ਹੋਊਗਾ ਉਦੋਂ ਪਲੇ ਕਰਾਂਗੇ। ਅੱਛਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਨਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਬੰਦੀ ਛੋੜ ਦੇ ਪੁੱਤਰ ਦਿਹਾੜੇ ਅੰਤਰ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਦਰਬਾਰ ਆਈਏ ਭਰ ਕੇ ਲਾਹਾ ਲੈ ਰਹੀ ਸਤਿਸੰਗ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਸਾਰੇ ਸਪੀਕਰ, ਉਹਨਾਂ ਦਾ ਹਾਰਦਿਕ ਧੰਨਵਾਦ। I commend all the speakers who took time from their busy life to come to Sikh Gurdwara celebration. So it's very gracious of Guru that we got them here today. ਤੇ ਮੇਰ ਦਾ ਮੈਸੇਜ ਜਿਹੜਾ ਹੈਗਾ ਉਹ ਬਹੁਤਿਆਂ ਨੂੰ ਨਹੀਂ ਪਤਾ ਲੱਗਾ ਹੋਣਾ, ਉਹ ਅਸੀਂ ਰਿਕਾਰਡ ਕਰ ਲਿਆ ਤੇ ਇੱਥੇ ਕਿਸੇ ਦਿਨ ਪਲੇ ਵੀ ਕਰਾਂਗੇ। ਤਾਂ ਤਿਆਰ ਰਹੋ, ਤੁਸੀਂ ਆਪਾਂ ਨੂੰ ਪਤਾ ਲੱਗ ਜਾਊਗਾ। ਸਭ ਤੋਂ ਪਹਿਲਾਂ ਬੰਦੀ ਛੋੜ ਭਾਵ ਦੀਵਾਲੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਕਿਰਪਾ ਕਰੇ ਸਾਰੇ ਪਰਿਵਾਰਾਂ ਨੂੰ ਤੰਦਰੁਸਤੀਆਂ ਚੜ੍ਹਦੀਆਂ ਕਲਾਂ ਬਖਸ਼ੇ। ਤੇ ਹੁਣ ਸੂਚਨਾਵਾਂ ਜੀ। ਅੱਜ ਦਾ ਦੀਵਾਨ 10:30 ਵਜੇ ਤੱਕ ਰਹਿਣਾ ਰਾਤ ਨੂੰ। 10:30 ਵਜੇ ਅਰਦਾਸ ਹੋਣੀ ਆ। ਹੁਣ ਤਾਂ ਇੱਕ ਅਰਦਾਸ 2 ਵਜੇ ਹੋ ਜਾਣੀ, ਦੂਜੀ ਅਰਦਾਸ 6 ਵਜੇ ਹੈਗੀ 6:05 ਤੇ ਤੀਜੀ ਅਰਦਾਸ ਜਿਹੜੀ ਰਾਤ ਨੂੰ 10:30 ਵਜੇ ਹੋਗੀ 10:30। ਇਹ ਸੀ ਅੱਜ ਦਾ ਪ੍ਰੋਗਰਾਮ। 15 ਨਵੰਬਰ ਤੱਕ ਦੇ ਜਿਹੜੇ ਸੰਤ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ, ਉਸ ਦਿਨ ਵੀ ਪ੍ਰੋਗਰਾਮ ਆਪਾਂ ਰੱਖੇ ਨੇ 15 ਨਵੰਬਰ ਨੂੰ। 16 ਨੂੰ ਸਲਮਾਨ ਹੈਗੀ ਹੈ ਜੀ, ਇਸ ਕਰਕੇ ਵੀ ਸਵੇਰੇ ਸ਼ਾਮ ਦੀਵਾਨ ਹੋਣਗੇ। 17 ਤੋਂ ਪ੍ਰਭਾਤ ਫੇਰੀ ਸ਼ੁਰੂ ਹੋ ਜਾਣੀ ਤੜਕੇ ਜੀ 4:30 ਤੋਂ 5:30 ਤੇ ਉਹ ਹੈ ਸੰਤ ਗੁਰੂ ਨਾਨਕ ਦੇਵ ਜੀ ਦੇ ਉਹਨਾਂ ਦਾ ਆਗਮਨ ਜੋ ਹੈ ਗੁਰੂ ਸਾਹਿਬ ਦਾ ਉਹ 27 ਨਵੰਬਰ ਨੂੰ ਹੈਗਾ ਤੇ ਉਸ ਦਿਨ ਸਾਰਾ ਦਿਨ ਹੀ ਕੀਰਤਨ ਦਰਬਾਰ ਹੋਣਾ। ਮੰਡੇ ਆ, ਉਸ ਦਿਨ ਸੋਮਵਾਰ ਆ 27 ਨੂੰ। ਸੋ ਉਹਦੇ ਵਿੱਚ ਬੇਨਤੀ ਕਰਦੇ ਹਾਂ ਸਾਡੇ ਪਾਸ ਇੱਕ ਤਪਾਸੀ ਮਨਾਈ ਜਾ ਰਹੀ ਆ ਬਾਬਾ ਸੰਤ ਬਾਬਾ ਜਵਾਲਾ ਸਿੰਘ ਜੀ ਹਰਖਵਾਰ ਵਾਲਿਆਂ ਦੀ, ਜਿਸ ਹੁਸ਼ਿਆਰਪੁਰ ਪੰਜਾਬ ਤੇ ਗੁਰਬਾਣੀ ਦੇ ਅਖੰਡ ਪਾਠ ਤੇ 3 ਦਿਨ ਤੇ 19, 20, 21, 22 4 ਦਿਨ ਸਾਡੇ ਕੋਲ ਆ ਰਹੇ ਨੇ। ਤੇ ਮਹਾਨ ਕੀਰਤਨੀਏ ਭਾਈ ਸਾਹਿਬ ਆਏ ਰਵਿੰਦਰ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਤੇ ਥੈਂਕਸ ਗਿਵਿੰਗ ਦਿਨ ਆ ਰਿਹਾ ਜੀ 23 ਨਵੰਬਰ ਨੂੰ। ਆਪਾਂ ਉਸ ਪਾਸੇ ਨਹੀਂ ਜਾਣਾ, ਆਪਾਂ ਗੁਰੂ ਵਾਲੇ ਪਾਸੇ ਜਾਵਾਂਗੇ। ਗੁਰੂ ਦਾ ਧੰਨਵਾਦ ਕਰਨ ਲਈ ਹਰ ਸਾਲ ਹੀ ਕੀਰਤਨ ਦਰਬਾਰ ਹੁੰਦਾ, ਇਸ ਸਾਲ ਵੀ ਹੈਗਾ। ਉਹ ਪੈ ਗਿਆ ਜੀ 23 ਨਵੰਬਰ। ਸੋ ਬਹੁਤ ਸਾਰੀਆਂ ਸੰਗਤਾਂ ਉਸ ਦਿਨ ਇੱਥੇ ਆ ਕੇ ਨਤਮਸਤਕ ਹੋ ਕੇ ਗੁਰੂ ਦੀ ਬਖਸ਼ਿਸ਼ ਲੈਂਦੀਆਂ, ਧੰਨਵਾਦ ਕਰਦੀਆਂ ਨੇ ਗੁਰੂ ਸਾਹਿਬ ਦਾ ਤੇ ਜੋ ਕੁਛ ਗੁਰੂ ਨੇ ਦਿੱਤਾ ਉਹਨਾਂ ਨੂੰ ਧੰਨਵਾਦ ਕਰਦੀਆਂ ਨੇ। ਤੇ ਗੁਰੂ ਕੇ ਲੰਗਰ ਵੀ ਇੱਥੇ ਹੋਣਗੇ ਤੇ ਜੇ ਪ੍ਰਾਹੁਣੇ ਆ ਗਏ ਤਾਂ ਵੀ ਨਾਲ ਲੈ ਜਾਓ, ਕੋਈ ਗੱਲ ਨਹੀਂ, ਉਹ ਵੀ ਲੰਗਰ ਗੁਰੂ ਦੇ ਜਾਣਗੇ। ਸੋ ਹੁਣ ਆਪ ਜੀ ਨੂੰ ਕੀਰਤਨ ਸਰਵਣ ਕਹੋਗੇ ਭਾਈ ਸਾਹਿਬ ਓਮਕਾਰ ਸਿੰਘ ਜੀ ਦਾ ਕੀਰਤਨੀ ਜਥਾ ਜੀ ਤੇ ਚਿੱਤਾ ਕੋ ਤਿਆਰ ਹੁੰਦੇ ਨੇ। ਆਪਾਂ ਸਾਰੇ ਰਲ ਕੇ ਅੱਜ ਇਹ ਕਰੀਏ ਕਿ ਵਾਹਿਗੁਰੂ ਦਾ ਜਾਪ ਕਰ